एक कहानी है जी तीन छड़े भरावां मेरा मतलब तीन सके भरावां दी। गुड मॉर्निंग सर। आओ सब तो पहला तुहानू मिलाउने आ इस जनाब दे नाल। हां भाई आज किदी किदी ड्यूटी सी? रोल नंबर 15। आजा भी आजा, की लेके आया? हाँ दुध। हाँ भाई रोल नंबर 16। तू भाई टिफन। हाँ भी रोल नंबर 18। लिया भाई लिया काका, शाबाश शाबाश। चलो भाई बाकी तो सारे आई होने आ। ए ने इस स्कूल दे रिस्पेक्टेबल पीटी मास्टर जनाब दारा सिंह जी। बड़े हेल्थ कॉन्शियस ने। इन्हों दे दो ही शौक ने, चंगी खुराक ते चंगी सेहत। बाकी सब तो ठीक है, पर जनाब दा हाले तक ब्याह नहीं होया। मेरा मतलब छड़े ही ने। हाँ भी बच्चो, अपना अज का विषय है चंगी सेहत ते चंगी खुराक। हाँ भी काका तू दस, आपा नरोई सेहत मेरा मतलब शरीर नू तंदुरुस्त किवें बना सकते? सर जी नरोई सेहत ते तंदुरुस्त शरीर बनाउण दे दो तरीके, एक बोरिंग ते एक इंटरेस्टिंग। तुसी दसो केड़ा सुनना पसंद करोगे? ओ यार तू पहला इंटरेस्टिंग नू आउण दे। तरीका भावें बोरिंग होवे भावें इंटरेस्टिंग, दोनों च ज्यादा फर्क नहीं, इनग्रीडियंट सेम ही ने। की मतलब? मतलब ए सर जी के इस तरीके विच तुहानू सोनी जी कुड़ी सेट करनी पाऊगी। खड़ा खड़ा ऐसे गेट अप। कम हियर। ना मेरा दारा, मैं पा दू खलारा जे चढ़ गया पारा, आया खोलू आ गया। जे मेरा ब्याह नहीं होया इहदा मतलब यह नहीं है जे लालच दे के मैनू भरमाउंदा फिरे। मैं वध के ऊं ठंगू गया तैनू अपने टीचर नाल गल करन दी तमीज नहीं? खबरदार जे अज तो बाद मेरे नाल इहो जिहा बकवास कीता अज मैं तैनू जवाक करके छड़ता। फिर की करना पऊ? फिर कुड़ी सेट करन तो बाद तुहानू घरे नौकर सेट करना पऊ। फिर तुहानू कुड़ी नू घरे बुलाना पऊ। फिर उहदे नाजुक नाजुक हत्थां दा गरम गरम दुध पीना पऊ। उस तो बाद भी कुछ करना पऊ? फिर तुहानू अपनी टुट्टी जी साइकिल लेके रोजाना कुड़ी दे घर मूर दी 5-7 बार गेड़ी लाउणी पऊ। इस तरीके विच चंगी खुराक भी होगी, चंगी वर्जिश भी होगी, ते फिर होया ना केस इंटरेस्टिंग। ठोलू ये ने केस ता इंटरेस्टिंग बनाया पर डुबी ता जे सारा आया। नौकर रामू नू ता सेट कर लांगे पर कोई घरे जाण वाल भी ता टकरे। ਅੰਨਾ ਹੁੰਦਾ ਤਾਂ ਕੱਲਾ ਮੋਢਾ ਹੀ ਮਾਰਦਾ, ਪੂਰਾ ਨਾ ਵਿੱਚ ਵੱਜਦਾ। ਸ਼ਰਮ, ਮੈਨੂੰ ਸਭ ਪਤਾ ਤੁਹਾਡੇ ਵਰਗੇ ਲਫੰਗਿਆਂ ਦਾ, ਜਿਹੜੇ ਜਾਣ ਬੁੱਝ ਕੇ ਸੋਹਣੀਆਂ ਕੁੜੀਆਂ 'ਚ ਵੱਜਦੇ ਨੇ। ਮੈਡਮ ਜੀ ਇਹਦੇ 'ਚ ਇੰਨਾ ਗਰਮ ਹੋਣ ਵਾਲੀ ਕਿਹੜੀ ਗੱਲ, ਬੰਦਿਆਂ ਤੋਂ ਗਲਤੀ ਸ਼ਲਤੀ ਤਾਂ ਹੋ ਹੀ ਜਾਂਦੀ ਹੈ। ਹਾਂ ਮੈਨੂੰ ਸਭ ਪਤਾ, ਇਹੋ ਜਿਹੀ ਗਲਤੀ ਤਾਂ ਤੁਹਾਡੇ ਵਰਗੇ ਇਡੀਅਟਸ ਬਾਰ ਬਾਰ ਕਰਦੇ ਰਹਿੰਦੇ ਨੇ। ਬਸ ਮੈਂ ਇੱਕ ਗੱਲ ਪੁੱਛਣਾ ਚਾਹੁੰਦੀ, ਤੁਸੀਂ ਜਾ ਕੇ ਬਾਰ ਬਾਰ ਕੁੜੀਆਂ ਨਾਲ ਹੀ ਕਿਉਂ ਟਕਰਾਉਂਦੇ?
किसी ट्रक नाल क्यों नहीं टकरा जांदे? ट्रक नाल भी टकरा जांगे, पहला ट्रक चलाना सिख तां लाओ। मैडम जी मैनूं फील हो रहा तुसीं अंग्रेजी च मेरी बेइज्जती कर रहे हो। मैं कोई ऐरा गैरा नहीं, असीं खानदानी लोक हैं। खानदान खानदानी लोक कुड़ियां नूं इंज नहीं छेड़दे। भाई तवे जनाब केड़े खानदान नूं बिलोंग करदे ने? मैनूं भी तां पता लगे किन्ने थानेदार मिठा सिंह दी भैण स्वीटी नूं छेड़न दी हिम्मत कीती है। मैडम जी मेरे खानदान बारे तां तुहानूं बाद च पता लग जू, पर तुहाडे खानदान बारे मैनूं पता लग गया है, पक्का महा कंजूसां दा खानदान। What do you mean? कंजूसां दा खानदान नहीं तां होर की आ, तुहाडे बापू जी ने जवाक तां दो जम ले, कंजूसी च ना एक रख लिया, कुड़ी ने अंग्रेजी च ना रख लिया स्वीटी, ते भरा ने पंजाबी च रख लिया मिठा सिंह। Shut your bloody mouth! हुण मैनूं पता लगा तुसीं पक्का ही मेरे भरा थानेदार मिठा सिंह नूं नहीं जानदे, वरना इहो जिहा चीप जोग मारन दी हिम्मत ना करदे। यू चीपड़ चीपड़ हला चिपड़ दा सुणिया सी, चीपड़ की हुंदा? लगदा मैं पूंडा दे खखर नूं हथ पा लिया। यू आर राइट मिस्टर, जो भी है, पर डोंट फॉरगेट वन थिंग, जिन्ने थानेदार मिठा सिंह दी भैण नूं हथ पा लिया, समझ लो स्यापा गल पा लिया। मैनूं लगदा मैं सच्ची मुच्ची स्यापा गल पा लिया। मैडम जी साडा तां साधारण जिहा खानदान आ, असीं घर च तीन भरा ते इक नौकर आ। तीन भरा इक नौकर? आहा, मतलब घर च औरे दिख भी नहीं? यू मीन ऑल ब्लडी छड़ा? मैडम सानूं छड़ा कहण दी लोड़ नहीं, असीं छड़े नहीं कुआरे आ। छड़े हुण तां विआह दी आस नहीं हुंदी, सानूं ते सुख नाल अजे बहुत आसां ने। आसां वी उहदियां पूरियां हुंदियां ने जेड़ा औरत दी इज्जत करनी जानदा होवे। इज्जत ते असीं वी औरत दी बथेरी करदे आ, पर इस तों पहलां तुसीं मैनूं होर अंडर एस्टीमेट करो, मैं तुहाडी जानकारी च वाधा करा दियां कि मैं स्कूल दा रिस्पेक्टेबल पीटी मास्टर दारा सिंह जी। ओह, फॉर योर काइंड इनफॉरमेशन, ए स्कूल दे रिस्पेक्टेबल पीटी मास्टर दारा सिंह जी, मैं भी ये स्कूल आज ही ज्वाइन कीता है एज एन इंग्लिश टीचर। वाह स्वीटी जी, नौकरी करन दा ते हुण मजा आएगा। ए मिस्टर, ज्यादा शब्द बाग देखन दी लोड़ नहीं, किथे राम राम ते किथे टैं टैं। मैं च टैं टैं वाली केड़ी गल है, की फर्क आ थोड़े ते मेरे च? सोहने कपड़े पाए आ, सोहनी पग बन्नी आ, सोहनी पेंट पाउना, सोहने बूट पाए आ। नहीं च हुण हिड़ हिड़ करन दी केड़ी गल है? हुण पता लगा What is the difference between Ram Ram and Tante? Understand? Mr. Tante! Ramu de bachya, aaj rang bragiya jaraapa po aake tu meri beizzati karaiya. Putt tu nahi bachda. This is Bachelor House. This is Bachelor House. ए जनाब ने घर दे मालक मिजाज नौकर रामू, इस घर विच केड़ी चीज किथे पई है इन्हां तो इलावा कोई नहीं लभ सकता, हाले तक ए भी छड़े ही ने। ਕਿਹੜਾ ਬੇਵਕੂਫ ਹੈ ਓਏ ਦਾਰਾ ਭਾਜੀ? ਨਾ ਮੇਰਾ ਦਾਰਾ, ਮੈਂ ਪਾ ਦੂੰ ਖਲਾਰਾ ਜੇ ਚੜ ਗਿਆ ਪਾਰਾ, ਲਾਲੀਆਂ ਟਪੂਸੀਆਂ। ਜਿਹੜਾ ਦਿਮਾਗ ਹੈ ਪੁੱਠੇ ਸਿੱਧੇ ਕੰਮਾਂ 'ਚ ਵਰਤਦਾ, ਜੇ ਸਿੱਧੇ ਕੰਮਾਂ 'ਚ ਵਰਤ ਲਵੇ ਫੇਰ ਭਾਜੀ ਉਹ ਹੈਗੀ ਹੈ। ਅਜੇ ਪੁੱਛਦਾ ਹੋਇਆ ਕੀ ਆ, ਤੇਰੇ ਪਿੱਛੇ ਪਤਾ ਮੇਰੀ ਸਕੂਲ 'ਚ ਅੱਜ ਕਿੰਨੀ ਬੇਇੱਜ਼ਤੀ ਹੋਈ ਹੈ? ਮੈਂ ਕਿਹੜਾ ਸਕੂਲ ਵਾਲਿਆਂ ਦੀ ਘੋੜੀ ਖੋਲ ਲਿਆ? ਘੋੜੀ ਖੋਲ ਲਿਆਉਂਦਾ ਚੰਗੀ ਗੱਲ ਸੀ, ਅੱਜ ਉੱਥੇ ਵੀ ਇੱਕ ਬੇਲਗਾਮ ਘੋੜੀ ਖੁੱਲੀ ਤੁਰੀ ਫਿਰਦੀ ਸੀ, ਜੇ ਉਹਨੂੰ ਫੜ ਲਿਆਉਂਦਾ ਕਮ ਸੇ ਕਮ ਘਰ 'ਚ ਰੋਟੀ ਪੱਕਦੀ ਤਾਂ ਹੋ ਜਾਂਦੀ। ਅੱਛਾ, ਉਹ ਰੋਟੀ ਪਕਾਏਗੀ? ਭਾਜੀ ਜੇ ਉਹਨੇ ਆ ਕੇ ਰੋਟੀ ਪਕਾਣੀ ਹੈ ਤੇ ਮੈਨੂੰ ਕੀ ਲੋੜ ਸੀ 3 ਸਾਲ ਦਾ ਕੁਕਿੰਗ ਦਾ ਕੋਰਸ ਕਰਨ ਦੀ? ਭਾਈ ਬੇਵਕੂਫਾ, ਰੋਟੀ ਤਾਂ ਤੂੰ ਹੀ ਪਕਾਏਗਾ, ਮੇਰੇ ਕਹਿਣ ਦਾ ਮਤਲਬ ਮੇਰਾ ਘਰ ਤਾਂ ਵਸਦਾ ਹੋ ਜਾਂਦਾ। ਤੇ ਮੈਂ ਕਿਹੜਾ ਉਜਾੜਨ ਡਿਆ? ਅੱਛਾ, ਹਜੇ ਤੂੰ ਪੁੱਛਦਾ ਮੈਂ ਉਜਾੜਨ ਡਿਆ? ਐ ਦੱਸ ਆ ਕੀ ਹੈ? ਇਹ ਪੈਂਟ ਹੋਰ ਕੀ ਹੈ? ਓਏ ਪੈਂਟ ਦੇ ਥੱਲੇ ਕੀ ਹੈ? ਬੂਟ। ਓਏ ਬੇਵਕੂਫਾ, ਬੂਟ ਦੇ ਵਿੱਚ ਕੀ ਹੈ? ਬੂਟ ਦੇ ਵਿੱਚ ਤਸਵੀਰ ਹੋਰ ਕੀ ਹੈ ਯਾਰ? ਤੈਨੂੰ ਤਾਂ ਬੰਦਾ ਸਿੱਧੀ ਗੱਲ ਪੁੱਛ ਲਵੇ ਡਾਇਰੈਕਟ। ਓਏ ਆ ਕੀ ਹੈ? ਇਹ ਜਰਾਬ। ਕਿਹੜੇ ਰੰਗ ਦੀ ਹੈ?
चिट्टे रंग दी। अच्छा हुण आ दस इधरले पासे किहड़े रंग दी है? नीले रंग दी। एक पासे नीले रंग दी, एक पासे चिट्टे रंग दी है। बनाया की है ओए? राजनीति किवें बन गई? एक पासे कांग्रेसी दूजे पासे अकाली। ओए मैनू राजनीति नाल जा, बंदे दा पुत बन के मैनू इह समझावे ने जराबां की ने बदलियां। भाजी इह च मेरा कोई कसूर नहीं। ते होर की दा कसूर आ? मैं ते जराबां सही कढ़ियां सी। लगदा है ਇਹ ਵੀਰਾ ਜੀ ਗਲਤੀ ਨਾਲ ਤੁਹਾਡੀ ਜਰਾਬ ਪਾ ਗਏ। ਓਏ ਵੀਰਾ ਜੀ ਫਿਰ ਵੀਰਾ ਜੀ, ਇਸ ਵੀਰਾ ਜੀ ਦਾ ਮੈਂ ਕੀ ਇਲਾਜ ਕਰਾਂ ਯਾਰ? ਇਸ ਬੰਦੇ ਦਾ ਕੋਈ ਇਲਾਜ ਨਹੀਂ ਹੋ ਸਕਦਾ। ਇਹ ਵੀਰਾ ਜੀ ਹੁਣ ਹੈ ਕਿੱਥੇ ਨੇ? ਇਹ ਨੇ ਬੈਚਲਰ ਹਾਊਸ ਦੇ ਸਭ ਤੋਂ ਵੱਡੇ ਛੜੇ ਵੀਰਾ ਜੀ ਅੱਜ ਦੀ ਤਰੀਕ 'ਚ। ਇਹ ਇੱਕ ਮਜ਼ਬੂਤ ਇਰਾਦੇ ਪਰ ਕਮਜ਼ੋਰ ਦਿਲ ਦੇ ਇਨਸਾਨ ਨੇ। ਵੀਰਾ ਜੀ, ਜੇਕਰ ਜਹਾਜ਼ ਅੰਦਰ ਵਾੜ ਹੀ ਲਿਆ ਸੀ, ਆਹ ਸੈਂਟਰਟਿਵ ਤੇ ਲੈਂਡ ਕਰ ਲੈਣਾ ਸੀ ਤੇ ਗਰੀਬ ਦੀਆਂ ਲੱਤਾਂ 'ਚ ਜ਼ਰੂਰ ਪਾਰ ਕਰਨਾ ਸੀ। ਓਏ ਯਾਰ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਹੈ ਇਹਦੀ ਬ੍ਰੇਕ ਠੀਕ ਕਰਵਾਓ, ਪਰ ਮੇਰੇ ਕੋਲ ਸੁਣਦਾ ਹੀ ਨਹੀਂ ਹੈ ਇੱਥੇ ਤਰੀਕ 'ਚ। ਭਾਜੀ ਇਹ ਬ੍ਰੇਕ ਫੇਲ ਦਾ ਬਹਾਨਾ ਜੇ, ਸਵੇਰੇ ਵੀਰਾ ਜੀ ਨੂੰ 5 ਮਿੰਟ ਬ੍ਰੇਕਫਾਸਟ ਲੇਟ ਕੀ ਦਿੱਤਾ ਤੇ ਗੁੱਸੇ 'ਚ ਆ ਕੇ ਮੇਰੀ ਲੱਤਾਂ ਬ੍ਰੇਕ ਕਰਨ ਲੱਗਿਆ ਸੀ। ਨਾ ਮੈਂ ਬਾਹਰ ਪਾਰ ਕਰਕੇ ਆਵਾਂ। ਅਲਫਟ ਇਹਨੂੰ ਬਾਹਰ ਪਾਰ ਕਰਦੇ। ਵੀਰਾ ਜੀ ਵੈਸੇ ਅੱਜ ਤੁਸੀਂ ਜੋ ਵੀ ਕਰ ਰਹੇ ਹੋ ਕਮਾਲ ਹੀ ਕਰ ਰਹੇ ਹੋ। ਕਿਉਂ, ਕੀ ਹੋਇਆ ਅੱਜ ਦੀ ਤਰੀਕ 'ਚ? ਕਾਸ਼ ਇਹ ਸਾਰਾ ਕੁਛ ਅੱਜ ਦੀ ਤਰੀਕ 'ਚ ਨਾ ਹੁੰਦਾ, ਕੱਲ੍ਹ ਦੀ ਤਰੀਕ 'ਚ ਹੁੰਦਾ ਤਾਂ ਘੱਟੋ ਘੱਟ ਘੋੜੀ ਸਾਹਮਣੇ ਮੇਰੀ ਅੱਜ ਬੇਇੱਜ਼ਤੀ ਹੋਣ ਤਾਂ ਬਚ ਜਾਂਦੀ। ਉਹ ਯਾਰ ਇਹ ਕੁਝ ਦੱਸੇ ਵੀ ਦੱਸੀ, ਹੋਇਆ ਕੀ ਹੈ ਅੱਜ ਦੀ ਤਰੀਕ 'ਚ? ਮੈਂ ਦੱਸਦਾ ਕੀ ਹੋਇਆ, ਜਰਾ ਆਪਣੀ ਪੈਂਟ ਉੱਪਰ ਚੱਕਿਓ। ਹੈ ਕਿਉਂ ਪੈਂਟ ਕਿਉਂ ਚੁੱਕ? ਚੱਕੋ ਤਾਂ ਸਹੀ। ਐਲੀਫੈਂਟ ਥੋੜੀ ਹੋਰ ਉੱਪਰ ਚੱਕਿਓ। ਓਏ ਯਾਰ ਅੱਗੇ ਤਾਂ ਦੁਨੀ ਤੇ ਬਲੀ, ਹੋਰ ਕਿੰਨੀ ਕੁ ਚੱਕਰ? ਓਏ ਦੁਨੀ ਤੱਕ ਨਹੀਂ, ਮੇਰਾ ਮਤਲਬ ਪਹੁੰਚੋ ਤਾਂ ਉੱਚੀ ਚੱਕੋ। ਪਹੁੰਚੋ ਤੂੰ ਉੱਚੀ ਚੱਕ ਕੇ ਤਾਂ ਤੂੰ ਮੇਰੇ ਕੋਲ ਕੱਥਕ ਡਾਂਸ ਕਰਾਣਾ। ਓ ਤੁਸੀਂ ਚੱਕੋ ਤਾਂ ਸਹੀ। ਓਹੋ ਚੱਕੋ ਚੱਕਦਾ ਹਾਂ। ਤੇ ਹੁਣ ਜਰਾ ਆਪਣੀਆਂ ਜਰਾਬਾਂ ਦਾ ਰੰਗ ਵੇਖਿਓ। ਕਿਉਂ, ਕੀ ਹੋਇਆ ਮੇਰੀ ਜਰਾਬਾਂ? ਦੇਖੋ ਤਾਂ ਸਹੀ। ਇਹ ਆ ਦੇਖ, ਇਸ ਜਰਾਬ ਦਾ ਰੰਗ ਨੀਲਾ ਨੀਲਾ ਹੈ ਨਾ, ਤੇ ਇਸ ਜਰਾਬ ਦਾ ਰੰਗ ਵੀ ਨੀਲਾ ਨਹੀਂ ਹੈ। ਤੇ ਫੇਰ? ਹਾਂ ਸੱਚ ਯਾਰ, ਯਾਦ ਆਇਆ ਅੱਜ ਆਫਿਸ 'ਚ ਜਿਹੜਾ ਵੀ ਆਉਂਦਾ ਸੀ ਮੇਰੇ ਪੈਰਾਂ ਵੱਲ ਵੇਖ ਕੇ ਬੜਾ ਮੁਸਕਰਾਉਂਦਾ ਸੀ ਅੱਜ ਦੀ ਤਰੀਕ 'ਚ। ਵੀਰਾ ਜੀ ਚਾਹ ਲਿਆਵਾਂ? ਤੈਨੂੰ ਕਿੰਨੀ ਵਾਰੀ ਕਿਹਾ ਹੋਇਆ ਕਿ ਵੀਰਾ ਜੀ ਨੂੰ ਚਾਹ ਨਹੀਂ ਪਿਲਾਉਣੀ? ਸਾਲਾ ਸੜੀ ਸੜੀ ਚਾਹ ਪਿਲਾ ਕੇ ਵੀਰਾ ਜੀ ਦਾ ਦਿਮਾਗ ਬੁੱਝ ਕੀਤਾ ਪਿਆ। ਉਹ ਤਾਂ ਪਹਿਲਾਂ ਹੀ ਨਹੀਂ ਉਹਨਾਂ ਨੂੰ ਹੋਸ਼ ਕੇ ਕਿਹੜੇ ਰੰਗ ਦੀ ਜਰਾਬ ਪਾਉਣੀ ਆ ਕਿਹੜੇ ਦੀ ਨਹੀਂ ਪਾਉਣੀ, ਉਹ ਤੋਂ ਲਿਆ ਚਾਹ ਫੜਾਈ ਜਾਂਦਾ ਇਹਨਾਂ ਨੂੰ। ਵੀਰਾ ਜੀ ਖਬਰਦਾਰ ਜੀ, ਅੱਜ ਤੋਂ ਬਾਅਦ ਤੁਸੀਂ ਚਾਹ ਪੀਤੀ ਆ, ਇਹਦੇ ਮਗਰ ਨਹੀਂ ਲੱਗਣਾ। ਅੱਜ ਤੋਂ ਬਾਅਦ ਤੁਸੀਂ ਦੁੱਧ ਪੀਣਾ ਮਲਾਈ ਮਾਰ ਕੇ, ਔਰ ਛੋਲੇ ਖਾਣੇ ਆ ਭਿੱਜੇ ਹੋਏ, ਇਹਦੇ ਨਾਲ ਬੰਦੇ ਦੀ ਹੌਰਸ ਪਾਵਰ ਵੱਧਦੀ ਆ। ਭਾਜੀ ਕਹਿੰਦੇ ਨੇ ਗਰਮ ਮਸਾਲਾ ਖਾਣ ਨਾਲ ਹੌਰਸ ਪਾਵਰ ਵੱਧਦੀ। ਓਏ ਬੇਵਕੂਫਾ ਕਿਸੇ ਹੋਰ ਨੂੰ ਨਾ ਕਹਿ ਦੇ, ਉਲਟਾ ਅੱਜ ਕੱਲ ਗਰਮ ਮਸਾਲੇ ਵਿੱਚ ਲੋਕੀ ਘੋੜੇ ਦੀ ਲਿੱਦ ਮਲਾਉਂਦੇ ਆ। ਤਾਂ ਉਹ ਤੇ ਕਹਿ ਰਿਹਾ ਹੌਰਸ ਪਾਵਰ ਵੱਧਦੀ ਹੈ। ਯਾਰ ਬਕਵਾਸ ਬੰਦ ਕਰੋ, ਮੈਂ ਆਫਿਸ ਦਾ ਪੈਂਡਿੰਗ ਕੰਮ ਖਤਮ ਕਰਨਾ ਹੈਗਾ ਯਾਰ। ਵੀਰਾ ਜੀ ਮੈਂ ਵੀ ਤੁਹਾਡਾ ਹੈਲਪ ਕਰਨਾ। ਆਫਿਸ ਦਾ ਪੈਂਡਿੰਗ ਕੰਮ ਮੁਕਾਲਮਾ, ਦਫ਼ਤਰ ਦਾ ਕੰਮ ਘਰੇ ਚੱਕ ਲਿਆ ਕਰੋ, ਪਰ ਕਦੇ ਇਹ ਨਾ ਸੋਚਿਓ ਕਿ ਘਰ ਦਾ ਕੰਮ ਕਰਨ ਲਈ ਵੀ ਕੋਈ ਕੰਮ ਕਰਨ ਵਾਲੀ ਚਾਹੀਦੀ ਹੈ। ਇਹ ਨਮੂ ਇਹ ਟਿੱਪੀ ਕਿੱਥੇ ਹੈ? ਟਿੱਪੀ ਨਜ਼ਰ ਨਹੀਂ ਆ ਰਿਹਾ। ਵੀਰਾ ਜੀ ਐਨਕ ਤੁਸੀਂ ਲਾਈ ਵੀ ਨਜ਼ਰ ਕੀ ਆਵੇ? ਚੁੱਪ ਕਰ, ਬਦਤਮੀਜ਼ ਨਾ ਹੋ। ਇਹ ਦਾਰਾ ਸਿੰਘ, ਇਹ ਦਾਰਾ ਸਿੰਘ, ਉਹ ਯਾਰ ਇਹ ਟਿੱਪੀ ਨਜ਼ਰ ਨਹੀਂ ਆ ਰਿਹਾ। ਉਹ ਵੀਰਾ ਜੀ ਆ ਉਡਾਂ ਦੀ ਗਤੀ ਦਾ ਕੀ ਪਤਾ ਕਿੱਥੇ ਪਲਾਣਾ ਲਾਉਣਾ। ਲਾ ਆਉਂਦਾ ਸਾਹੋ ਸਾਹ ਹੋਇਆ। ਇਹ ਨੇ ਮਿਸਟਰ ਟੀ ਪੀ। ਵੈਸੇ ਤਾਂ ਇਹਨਾਂ ਦਾ ਪੂਰਾ ਨਾਮ ਤੇਜਿੰਦਰ ਪਾਲ ਹੈ, ਪਰ ਇਹ ਵੈਸਟਰਨ ਸਟਾਈਲ ਨੂੰ ਕੁਝ ਜ਼ਿਆਦਾ ਹੀ ਫੋਲੋ ਕਰਦੇ ਨੇ, ਇਸ ਲਈ ਇਹਨਾਂ ਨੇ ਆਪਣਾ ਨਾਮ ਟੀ ਪੀ ਕਰ ਲਿਆ। ਇਹ ਇਸ ਘਰ ਦੇ ਸਭ ਤੋਂ ਛੋਟੇ ਛੜੇ ਨੇ। ਆਓ ਮਿਲਦੇ ਹਾਂ। ਟੀ ਪੀ ਕੀ ਹੋਇਆ ਯਾਰ? ਆ ਬੈਠ। ਬਹੁਤ ਬਹੁਤ ਗੜਬੜ ਹੋ ਗਈ ਵੀਰਾ ਜੀ, ਬਹੁਤ ਗੜਬੜ ਹੋ ਗਈ ਹੈ। ਆਪਣੇ ਮੁਹੱਲੇ ਦੇ ਵਿੱਚ ਇੱਕ ਨਵਾਂ ਵਾਇਰਸ ਆ ਗਿਆ। ਓ ਯਾਰ ਉਹ ਕੀ ਚੰਨ ਚੜ ਕੇ ਆਇਆ ਕਿਤੇ ਵਿੱਚ? ਉਹ ਮੈਂ ਕੀ ਚੰਨ ਚਾੜਨਾ, ਆਪਣੇ ਮੁਹੱਲੇ ਦੇ ਵਿੱਚ ਨਵਾਂ ਚੰਨ ਚੜਿਆ। ਸਮਝ ਲਓ ਆਪਣੇ ਬੈਚਲਰ ਹਾਊਸ ਦੇ ਲਈ ਇੱਕ ਗਲੀ ਹੋਰ ਬੰਦ ਹੋ ਗਈ। ਯਾਰ ਉਹ 3 ਨੰਬਰ ਗਲੀ 'ਚ ਸ਼ਰਮਾ ਸਾਹਿਬ ਦੀ ਪੰਜ ਆਈ ਹੋਈ ਹੈ, ਉਹਨਾਂ ਉਸ ਗਲੀ ਵਿੱਚ ਸਾਡਾ ਬੰਦਾ ਬੰਦ ਕਰ ਦਿੱਤਾ ਅੱਜ ਦੀ ਤਰੀਕ 'ਚ। ਤੇ 4 ਨੰਬਰ ਗਲੀ 'ਚ ਕੁੜੀ ਭੋਲੇ ਦੀ ਭੂਆ ਦੀ ਆਈ ਹੋਈ ਆ, ਲੰਘਣਾ ਸਾਡਾ ਬੈਨ ਹੋਇਆ ਹੋਇਆ ਉੱਥੇ। ਸਾਰਾ ਭਾਜੀ
ਤੁਸੀਂ ਫਿਕਰ ਨਾ ਕਰੋ, ਪੰਜ ਨੰਬਰ ਗਲੀ ਅਜੇ ਵੀ ਆਪਣੇ ਵਾਸਤੇ ਖੁੱਲੀ ਹੈ। ਓਏ ਤੇਰਾ ਦਿਮਾਗ ਹੈਂਗ ਹੋ ਗਿਆ, ਪੰਜ ਨੰਬਰ ਗਲੀ ਦੀ ਗੱਲ ਕਹਿ ਰਿਹਾ, ਜਿਹੜੀ ਗੱਲ ਕਰ ਰਿਹਾ ਉਹ ਸੁਣੋ ਪਹਿਲਾਂ। ਵੀਰਾ ਜੀ, ਪੰਜ ਨੰਬਰ ਗਲੀ 'ਚ ਵਾਇਰਸ ਆਇਆ, ਮੈਂ ਗਲੀ ਵਿੱਚ ਲੰਘ ਰਿਹਾ ਸੀ, ਉਹ ਨੀਟੂ ਸਿੰਘ ਦਾ ਗੁੱਗੀ, ਉਹ ਜਿਹੜਾ ਹਰ ਵੇਲੇ ਹੂਈ ਹੂਈ ਕਰਦਾ ਰਹਿੰਦਾ। ਹਾਂ, ਉਹਦੀ ਸਾਲੀ ਆਈ ਹੋਈ ਹੈ, ਮੈਂ ਉੱਥੋਂ ਦੀ ਕ੍ਰੋਸ ਕੀਤਾ, ਉਹਨੇ ਮੈਨੂੰ ਦੇਖ ਲਿਆ, ਦੋਹੇ ਪੈਰ ਚੱਕ ਕੇ ਹੂਈ ਹੂਈ ਕਰਕੇ ਮੇਰੇ ਮਗਰ ਪੈ ਗਿਆ, ਮਸਾਂ ਜਾਨ ਬਚਾ ਕੇ ਆਇਆ। ਵੀਰਾ ਜੀ, ਇਟਸ ਟੂ ਮੱਚ, ਬਹੁਤ ਜਰ ਲਿਆ ਸੀ, ਬਹੁਤ ਸਹਿ ਲਿਆ, ਇਸ ਹਿਸਾਬ ਨਾਲ ਤਾਂ ਮੁਹੱਲੇ ਵਾਲੇ ਸਾਨੂੰ ਜੀਣ ਨਹੀਂ ਦੇਣਗੇ। ਕਿਸੇ ਦੀ ਭਾਣਜੀ ਆਈ ਹੋਈ ਹੈ, ਲੰਘਣਾ ਸਾਡਾ ਪੈਣ, ਕਿਸੇ ਦੀ ਘਰੇ ਭਤੀਜੀ ਆਈ ਹੋਈ ਆ, ਉਸ ਮੁਹੱਲੇ 'ਚ ਲੰਘਣਾ ਸਾਡਾ ਪੈਣ, ਜਨਾਨੀ ਕਿਸੇ ਦੀ ਨਿਕਲਦੀ ਆ, ਸ਼ੱਕ ਸਾਡੇ 'ਤੇ, 24 ਘੰਟੇ ਪੁਲਿਸ ਸਾਡੇ 'ਤੇ ਆ ਕੇ ਜਿਹੜੇ ਵੇਲੇ ਮਰਜ਼ੀ ਛਾਪਾ ਮਾਰ ਲੈਂਦੀ ਆ। ਹੁਣ ਨਹੀਂ ਡਰਨਾ ਸੀ, ਬਹੁਤ ਸਹਿ ਲਿਆ ਸੀ, ਨਹੀਂ ਡਰਨਾ ਸੀ। ਡਰਨਾ ਤੇ ਤੂੰ ਸਾਨੂੰ ਪਹੁੰਚ ਛੜਿਓ, ਤੂੰ ਸਾਨੂੰ ਪਤਾ ਨਹੀਂ, ਨਿਹਰਾ ਮੈਂ ਤੇ ਤੁਸਾਂ ਦੇ ਕੰਨ ਛੋੜਦੇ ਸੂ। ਕੱਟ ਇਹ ਤੈਨੂੰ ਟੀਪੀ ਨੇ ਕੁਝ ਕਹਿ ਆਈ ਦੀ ਤਰੀ, ਤੁਸਾਂ ਛੜਿਆ ਨੇ ਕੀ ਕਿਹੜਾ, ਮੈਨੂੰ ਕੀ ਕਿਹੜਾ ਤੁਸਾਂ ਦੇ, ਸਾਨੂੰ ਪਤਾ ਨਹੀਂ ਨੀਟੂ ਸਿੰਘ ਦੀ ਪੂਰੇ ਮੁਹੱਲੇ 'ਚ ਕਿੰਨੀ ਚੱਲਦੀ ਹੈ। ਇਹ ਦੇਖੋ ਸਰਦਾਰ ਸਾਹਿਬ, ਅਸੀਂ ਨਹਾਇਤ ਹੀ ਸ਼ਰੀਫ ਆਦਮੀ ਹਾਂ, ਅਸੀਂ ਮੁਹੱਲੇ 'ਚ ਜਦੋਂ ਵੀ ਲੱਗਦੇ ਹਾਂ ਨਾ ਅੱਖਾਂ ਨੀਵੀਆਂ ਕਰਕੇ ਲੱਗਦੇ ਹਾਂ ਅੱਜ ਦੀ ਤਰੀਕ 'ਚ। ਨੀਟੂ ਸਿੰਘ ਜੀ ਲਿਸਨ, ਦੇਖੋ ਮੇਰੇ ਤੋਂ ਵੱਧ ਨੀਵਾਂ ਕਿਹੜਾ ਹੋਊਗਾ, ਆਈ ਐਮ ਡਾਊਨ ਟੂ ਅਰਥ, ਮੇਰਾ ਕੱਦ ਵੀ ਨੀਵਾਂ ਤੇ ਅੱਖ ਵੀ ਨੀਵੀਂ। ਅੱਖ ਤੁਸੀਂ ਚੁੱਕ ਵੀ ਕਿਵੇਂ ਸਕਦੇ ਹੋ? ਵਾਕਈ ਵਾਕਈ ਅੱਖ ਤਾਂ ਅਸੀਂ ਚੁੱਕਦੇ ਨਹੀਂ, ਪਰ ਮੁਹੱਲੇ ਵਾਲਿਆਂ ਦਾ ਸਾਡੇ ਪ੍ਰਤੀ ਰਵੱਈਆ ਵੇਖ ਕੇ ਮੈਨੂੰ ਲੱਗਦਾ ਇੱਕ ਦਿਨ ਸਾਨੂੰ ਅੱਖ ਜ਼ਰੂਰ ਚੱਕਣੀ ਚਾਹੀਦੀ ਹੈ। ਸ਼ੁਕਰ ਕਰੋ, ਸ਼ੁਕਰ ਕਰੋ ਤੁਹਾਨੂੰ, ਅਸੀਂ ਇਸ ਧੀਆਂ ਬਹਿਣਾ ਵਾਲੇ ਮੁਹੱਲੇ ਦੇ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਹੈ। ਤੁਹਾਨੂੰ ਪਤਾ ਨਹੀਂ ਆ ਨੀਟੂ ਸਿੰਘ ਦਾ ਗੁੱਸਾ ਕਿੰਨਾ ਕੌੜਾ ਹੈ। ਨੀਟੂ ਸਿੰਘ ਜੀ ਇਹ ਗੁੱਸਾ ਥੁੱਕ ਦਿਓ, ਥੁੱਕ ਦਿਓ ਇਹ ਤਰੀਕ। ਨੀਟੂ ਸਿੰਘ ਜੀ ਗੁੱਸਾ ਇੱਥੇ ਥੁੱਕਣਾ, ਬਾਅਦ ਚ ਅੱਗੇ ਥੁੱਕਣਾ, ਮੈਂ ਹੁਣੇ ਪੋਚੇ ਲਾ ਕੇ ਡਿਆ। ਮੇਰੇ ਘਰ ਵੱਲ, ਮੇਰੀ ਸਾਲੀ ਵੱਲ ਅੱਖ ਚੁੱਕ ਕੇ, ਕੰਨ ਚੁੱਕ ਕੇ, ਨੱਕ ਚੁੱਕ ਕੇ, ਅੱਡੀਆਂ ਚੁੱਕ ਕੇ ਜੇ ਕਿਸੇ ਨੇ ਵੇਖਿਆ ਮੈਂ ਤੇ ਤੂੰ ਸਾਰੇ ਕੱਟ ਛੋੜਦੇ ਨੇ। ਕੱਟ ਵੀ ਰੀਸਾਂ ਲਗਾ ਲੈ, ਰੀਸਾਂ ਲਗਾ ਲੈ ਮੇਰੀਆਂ, ਦੇਖ ਲਾਗਾ ਤੂੰ ਸਾਨੂੰ, ਮੈਂ ਦੇਖ ਲਾਗਾ ਤੂੰ ਮੈਂ ਦੇਖ ਹੀ ਕਿਹੜਾ ਵੇਖਣਾ, ਨਾ ਮੇਰਾ ਦਾਰਾ ਮੈਂ ਪਾ ਭੁਖਲਾਰਾ ਜੇ ਚੜ ਗਿਆ। ਪਰ ਮੈਨੂੰ ਵੀ ਸਮਝਣਾ ਨਾ ਵਿਚਾਰਾ, ਜੇ ਸਾਡੀ ਗਲੀ ਚ ਆਏ ਨਾ ਦੁਬਾਰਾ, ਕਰਨੀ ਨੀ ਤੁਹਾਡੇ ਨਾਲ ਘੱਟ, ਤੇ ਕੱਢ ਛੋੜਦੇ ਨੇ ਤੁਸਾਂ ਦੇ ਬੱਟ ਹੋਈ। ਯਾਰ ਟੀਪੀ, ਇਹ ਥੱਕ ਕਿਉਂ ਨਹੀਂ ਪੈ ਰਿਹਾ ਅੱਜ ਦੀ ਤਰੀਕ 'ਚ? ਵੈਰੀ ਫਨੀ ਵੀਰਾ ਜੀ, ਆਹ ਸੋਈ ਤਾਂ ਧਾਗੇ ਤੋਂ 3 ਕਿਲੋਮੀਟਰ ਦੂਰ ਤੁਰੀ ਫਿਰਦੀ ਹੈ, ਪਹਿਲਾਂ ਇਹਦੀ ਅਲਾਈਨਮੈਂਟ ਸਿੱਧੀ ਕਰੋ। ਹਾਂ ਚਲੋ, ਜੇ ਇਹਦੀ ਅਲਾਈਨਮੈਂਟ ਨਹੀਂ ਸਿੱਧੀ ਹੁੰਦੀ ਨਾ, ਨਹੀਂ ਮਿਲਦੀ, ਤਾਂ ਵੀਰਾ ਜੀ ਕਿਸੇ ਫੀਮੇਲ ਦੇ ਨਾਲ ਲਾਈਨ ਬਣਾਓ। ਮੇਰਾ ਮਤਲਬ ਹੈ ਵੀ ਕੋਈ ਸੂਈ ਦੇ ਵਿੱਚ ਧਾਗਾ ਪਾਉਣ ਵਾਲੀ ਲੈ ਕੇ ਆਓ, ਅਤੇ ਸਾਡੇ ਲਈ ਵੀ ਫੀਮੇਲ ਦੀ ਹੋਪ ਜਗਾਓ। ਯਾਰ ਮੇਰੀ ਉਹ ਕਿੱਥੇ ਹੈ ਉਹ ਯਾਦਾਸ਼ਤ? ਓ ਨਹੀਂ ਯਾਰ, ਯਾਦਾਸ਼ਤ ਨਹੀਂ, ਉਹ ਕੀ ਕਹਿੰਦੇ ਨੇ ਉਹਨੂੰ, ਉਹ ਤੁਹਾਡੀ ਪਾਵਰ? ਉਹ ਪਾਵਰ ਨਹੀਂ ਯਾਰ, ਉਹ ਹਾਂ ਮੇਰਾ ਚਸ਼ਮਾ ਕਿੱਥੇ ਹੈ? ਵੀਰਾ ਜੀ ਆਪਣੇ ਡੈਸਕਟੌਪ 'ਤੇ ਨਜ਼ਰ ਟਿਕਾਓ, ਜਿਹੜਾ ਸ਼ੀਸ਼ੇ ਵਾਲਾ ਹਾਰ ਗਲ ਦੇ ਵਿੱਚ ਲਟਕਾਇਆ ਹੋਇਆ ਨਾ, ਇਹਨੂੰ ਤੁਸੀਂ ਆਪਣੇ ਨਜ਼ਰਾਂ 'ਤੇ ਟਿਕਾਓ, ਫਿਰ ਪਊਗਾ ਨੀਡਲ ਦੇ ਵਿੱਚ ਥਰੈਡ। ਅੰਡਰਸਟੂਡ? ਠੀਕ ਹੈ। ਸ਼ਾਇਦ ਮੇਰੀ ਸ਼ਾਦੀ ਕਾ ਖਿਆਲ ਦਿਲ ਮੇਂ ਆਇਆ ਹੈ, ਇਸੀ ਲੀਏ ਮੰਮੀ ਨੇ ਤੇਰੀ ਮੁਝੇ ਚਾਹ ਪੇ ਬੁਲਾਇਆ ਹੈ। ਟੜਾ ਡੱਡੀ ਚੁੱਪ ਕਰ ਯਾਰ, ਕਿਉਂ ਇੰਪੋਸੀਬਲ ਗੀਤ ਗਾਈ ਜਾ ਰਹੇ ਹੈ ਅੱਜ ਦੀ ਤਰੀਕ 'ਚ?
चाहे पे बुलाया है नाले होर। ओए अपनी प्रोग्रामिंग थोड़ी जी अपडेट रखा करो यार, आज दा जमाना हाईटेक जमाना है। हुण गर्लफ्रेंड चाय ते नहीं बुलाउंदी, कैफे कॉफी डे दे विच बुलाउंदी है। ओ किसे दी मम्मी सानू चाह दे बुलाए ना बुलाए, पर रामू अपने हत्थी गर्मा गर्म चाह बना के लै वीरा जी वास्ते। ठीक है टीवी भाजी, ए लो तुहाडे वास्ते गर्मा गर्म हैट कैफी। हैट कैफी नहीं, हॉट कॉफी। इट्स हॉट कॉफी। ठीक है ठीक है। अपना भाजी दारे भाजी नजर नहीं आ रहे। अपने घर दे विच भी ना डिफरेंट नमूने है। आ देख बिग भी सुई दे विच धागा पाई जांदे है, ते मिड भी डंबल खड़काई जांदे है। लो मेरे मिल गए ने, नहीं तो दुध मनु पीना पैना ही। दारे भाजी मैं तुहाडे वास्ते स्पेशल दुध मिण के छुहारे गिण के विच रिण के लै गया, लो पियो। मैं चौथे के दिन मैंने छुहारे वाला दुध पिलाउण लग जाना, होर ना मेरे ते कोई नवा ही केस पवा दी। मैं तो हजे सवेर वाली कुत्ते खाने नहीं भुलिया। मैं छुहारे बाल बाल के मेरे जख्मां ते भुकदा, जे इन्नी हमदर्दी है कोई सुक्का छुहारा मूँह नूं लाउण दा प्रबंध कर, बथेरी बेइज्जती होगी थां थां तों। ओ यस, बेइज्जती तो याद आया बिग बी, अज जिहड़ी मेरी इंसल्ट तुहाडे करके हुई है ना, मैं जिंदगी भर नहीं भुल सकदा। आई कांट फॉरगेट। भाई क्यों पॉपकॉर्न वांगू भड़कण लग्या, तू तो ऐ गल्लां करदा जिवें तेरी पहली वारी बेइज्जती हुई हुंदी आ। नाले छड़े दी कदी बेइज्जती, छड़े दा हुंदे ही बेइज्जती प्रूफ ने। बाई दी वे होया की सी? मैनू की पुछदे हो? माई डियर मिड बी, जस्ट आस्क फ्रॉम बिग बी। ओहो भाई कुछ पता भी तो लगी की होया आईटी त्रिक की होया? तुसी मेरी सारी प्रोग्रामिंग हाईजैक करके रख ली है, सारी रिस्पेक्ट चली गई है मेरी, हुणे पता लग जू। आ शर्ट उतारो अपनी। जस्ट रिमूव योर शर्ट। ए शर्ट मेरी, मैं क्यों उतार आईटी त्रिक? ओए वीरा जी भी सच्चे आ, एदा महीना महीना नहीं शर्ट उतारदे, अज दी त्रिक च किवें उतार सकदे आ? तू बकवास बंद कर, बंद कर। रामू रामू इधर आ जा। रामू किथे है तू? इधर आ, इनू दस, इनू दस कि ए शर्ट मेरी। वैसे टीवी भाजी ए शर्ट वीरा जी दी है, नाले एडी चिट्टी शर्ट तुहाडी थोड़ा हो सकदी। जस्ट शट डाउन योर माउथ लैपटॉप। हुणे पता लग जाएगा वीरा जी, मिल्क दा मिल्क ते वाटर दा वाटर इत्थे हो जाणा। शर्ट उतारो जे इन्ने सच्चे। एक मिनट शर्ट चाहिदी ते हुणे देना, एक मिनट हुणे देना शर्ट। हां तुसी दोनों गवाह जे हैं, तुसी मैनूं शर्ट वापस लेके देनी है। शर्ट चाहिदी तेन अलफट, ये ए अल देरे जा, ए अलफट शर्ट। इत्थे हे, लुक एट हियर, लुक एट हियर, व्हाट इज दिस? दिस इज टी। What this tea meant for? Tea for Tejinder, Tejinder Paul. तेनू पता ना लैपटॉप मैं अपनी हरेक बनाने दे उत्ते टी लिख के रखदा। वैबसाइट किसे होर दी ते मालक कोई होर बन के बह गया। शाबाश तेरे, अज तू बनाने दे उपर टी लिख दिया ते बनाने तेरी होगी, ते कल नू तू स्वीटी दे उपर टी लिख देंगे, इहदा मतलब स्वीटी तेरी हो जू। Oh my dear mid B, who is sweetie? दस ये sweetie कौन है? मैं तो एक example देती थी यार, तुसी मेरे दुआले हो गए, अपनी लड़ाई आप लड़ो। नाले by the way, जे वीरे ने तेरी बनैन पा ली तो तेरी बेइज्जती अच किवें होगी? मेरी बेइज्जती किवें होगी मिड B? बस रहन दे छेड़ना दर्दां नूं, मैं सुनाउणा अपनी दर्द भरी कहानी। अज मल्टीनेशनल कंपनी वाले आए, साडा सारिआं दा मैडिकल चैकअप होना सी, मैं भी लाइन दे विच लग के कल्ला कल्ला मैडिकल चैकअप करा रहा। जदों मेरी बारी आई, मैं अपनी छाती चैक कराउण दे लई अपनी टी शर्ट उतारन लग्गा। सेम रिएक्शन उत्ते आया, मेरी ओ इंसल्ट होई। मैं बनैण तां दिखाती पर किसे नूं मूंह दिखाउण जोगा नहीं रिहा, मैं जाके वाशरूम दे विच अपना मूंह लगाया। बेचारा टीपी अपने जानी कुड़ियां कोल टोर जमाउंदा होना, लग्गिया होना कमीज चक के अपनी सिक्स पैक दिखाउण, ते थल्लो निकली आई होनी छे मोरियां वाली बनैण। छे मोरियां वाली बनैण भाजी, वीरा जी अरे भाजी छे मोरियां वाली बनैण मेरी। ओ टीपी बस छेती लाओ, छेती लाओ। ओए ओए हुणे फटी होई छे मोरियां वाली बनैण तेरे किस काम आ भाजी? तुहानूं नहीं पता, ਇਹ ਮੈਨੂੰ ਪਤਾ ਹੈ ਇਹ ਘਰ ਮੈਂ ਕਿੱਦਾਂ ਚਲਾਉਣਾ, ਤੁਹਾਡੇ ਸਾਰੇ ਪੱਟੇ ਪੁਰਾਣੇ ਕੱਛੇ ਬਣਾਉਣਾ, ਰਸੋਈ ਦੇ ਕੰਮ ਚਲਾਉਣਾ। ਹੱਦ ਹੋ ਗਈ ਯਾਰ, ਇਹ ਪੱਟੇ ਹੋਏ ਕੱਛੇ ਬਣਾਉਣਾ ਤੇਰੇ ਕਿਸ ਕੰਮ ਆਉਂਦੇ ਆ? ਭਾਜੀ ਇਹਨਾਂ ਨਾਲ ਤਾਂ ਮੈਂ ਦੁੱਧ ਪੁੰਨਾ ਵਾ। ਹੇ
अब पानी पियो जी मिठा खा के। वैसे तो जी मैनू किसी की चुगली करन दी आदत है नहीं। तेन पता है ना मैं बिजी हूँ, चाह अपना काम कर। वैसे जी जेड़ा दारा सिंह है ना जी, ये कोई गल कर रहा जी थोड़े बारे। मेरे बारे? दारा ओ टेंट है? की कह रहे हो जी? जय हिंद सर जी। जय हिंद नु तू पानीपत की लड़ाई लड़के हैं? बाकी आंगू गुड मॉर्निंग नहीं कह सकता? सर जी मेरे डैडी जी कहते होंगे एवं किसी की रीस रूस नहीं करी दी होंगी, जो कुछ करो वखरा करो। भाई चार बंदियां नु पता लगे कुछ किया है। चार बंदियां नु की, सारे स्कूल नु पता लग जू जो मैं बनाया मुर्गा। सर जी मैं वैष्णो हाँ, मुर्गा ना बनायो कुछ होर बना लो। मुर्गे तो याद आया, आज खाने का की प्रोग्राम है भाई? सर तुसी खाओ, असी ते घरों खा के आए हैं। ओए मैं थोड़े खाने की गल नहीं कर रहा, मैं अपने खाने की गल कर रहा। की लेके आया हो घरों? मैं तो जी आज सुख सांद लेके आया। करे सब ठीक ठाक ने? डैडी जी कहंदे सी भाई मास्टर जी नूं कहीं असी इत्थे पढ़न आउने आ थोनू पालन वास्ते नहीं, जे घर दीआं रोटियां खाण दा इन्ना शौक है तां व्याह करा लो। ओए ना मेरा दारा, मैं पा दूं खलारा जे चढ़ गया पारा। दो दिन थोड़े को रोटी मंगा के की खा ली, फ्रैंक ही हो गए? सर जी फ्रैंक असी नहीं, तुसी होई जाने हो स्वीटी मैडम नाल। कल बड़ा पिछे पिछे घूमते सी उन्हां दे। ओए मैं नहीं स्वीटी मैडम दे पिछे पिछे घूमदा, उल्टा वो मेरे पिछे पिछे घूमदी है। सर पिछे? हाँ वही कह रहे हो, मेरे पिछे पिछे घूमदी है। सर तुसी समझ नहीं रहे, पिछे मैं तेरे चपेड़ मारू मुँह ते, तेनू गल नहीं समझ आ रही? जो मैं कह रहा मैं नहीं वो पिछे घूमदा, वो मेरे पिछे घूमदी है। नाले घूमे भी क्यों ना, मेरे वर्गा सोहना सुनखा लंबा लंजा गबरू लभना उन्हूं। एक्सक्यूज मी, एक मिनट, असल च गल ये है वो मेरे नाल सैटिंग जी करनू फिरदी। सर जी सियाने कहंदे है कि कोई भी गल करनी होवे तां अग्गे पिछे वेख के करी दी है। जदे च अग्गे पिछे वेखण वाली कीड़ी गल है? जद मैं तुहानूं कह रहा हूँ मेरे ते सैंती है तां सैंती है। भरा आया सी उहदा घरे रिश्ता मंगण मेरा, की ना ओदा भैड़ा जिहा शुगर की बीमारी वर्गा मेरे मुँह च फिरदा, की कहिंदे आ मिठा सिंह। आहो मिठा सिंह कोई कह दू उन्हां दोनों नूं भैण भरा? भैण बसंती नूं मात पाई जांदी आ ते भरा साला शोले फिल्म दे कालीए वर्गा। ए मिस्टर थोड़े नाल मैं बाद च गल करदा, पहले इहनूं पुछ लां की तकलीफ है। ना मेरा दारा लगदा हुण पऊगा खलारा। वेलकम मैडम, वेलकम वेलकम। अच्छा मेरा प्लास शोले फिल्म दे कालिए वर्गा है? हाँ मैं तो मैडम, मैडम मैं तो मैं एक दिन देखा सी तुहानू छड्डना आया सी स्कूल, मैं दूरों देखा सी, हो सकता सांभे वर्गा होवे। ओ तुहाडे घर मेरा रिश्ता लेके आए सी है? हुण की बकरी वांगर मैं करी जाना? ओ बकवास कर जो स्टूडेंट सामने कर रहा सी। मैडम मैं तो बच्चों नूं ये दस रहा सी कि इंसान नूं मैडम दे भरा शुगर सिंह सांबा सिंह की ना उहदा मिठा सिंह, यस यस उहदे वर्गी सेहत हो जाणी चाहीदी है, ये दस रहा सी मैं बच्चा। शट अप, एक गल तू मेरी कान खोल के सुन ले, मिठा सिंह दी भैण स्वीटी बारे सुपने लैने तां दूर, उहदे बारे सोचना भी तैनूं किन्ना भारी पै सकदा, इस गल दा तैनूं अहसास नहीं। अच्छा जी मैडम ਤੁਹਾਡੇ 'ਚ ਪਿਆਰ ਮੁਹੱਬਤ ਵਾਲੀ ਕੋਈ ਚੀਜ਼ ਹੀ ਨਹੀਂ? ਸ਼ਟ ਅਪ, ਤੈਨੂੰ ਪਿਆਰ ਕਰੂੰ ਮੇਰੀ ਬੇਟੀ, ਯੂ ਬਲੱਡੀ ਬੈਚਲਰ। ਦੱਸਿਆ ਕਿਉਂ ਨਹੀਂ ਵੀ ਮੈਡਮ ਪਿੱਛੇ ਖੜੇ ਆ? ਉਹੀ ਤੇ ਮੈਂ ਕਹਿ ਰਿਹਾ ਸੀ ਕਿ ਪਿੱਛੇ ਇਸ ਟਾਈਮ ਇਸ਼ਾਰਾ ਨਹੀਂ ਕਰੀਦਾ ਹੁੰਦਾ, ਉਲਟਾ ਕਹਿ ਦਈਦਾ ਹੁੰਦਾ ਮੈਡਮ ਆ ਗਏ ਨੇ ਕਲਾਸ ਟੈਨ ਚਾਹੇ ਕਰ ਲਓ ਸਵੀਟੀ ਨੂੰ ਇੰਪ੍ਰੈਸ। ਤਾਂ
ਨਾਲਾ ਕਿੱਥੇ? ਓਏ ਰਾਮੂ, ਓਏ ਰਾਮੂ ਆ ਗਿਆ ਜੀ। ਓ ਨੀਚੇ ਆ ਯਾਰ। ਓ ਯਾਰ ਉਹ ਉਹ ਕਿੱਥੇ ਹੈ? ਉਹ ਕੀ ਕਹਿੰਦੇ ਨੇ ਉਹਨੂੰ? ਵੀਰਾ ਜੀ ਨਾਲਾ ਤੇ ਨੀ ਹੈਗਾ, ਨਾਲਾ ਪਾਣੀ ਲੈ ਮੈਂ। ਉਹ ਜਦ ਨਾਲਾ ਹੈ ਨੀ ਤੇ ਨਾਲੇ ਪਾਣੀ ਕੀ ਕਰਨੀ ਹੈਗੀ ਹੈ? ਦੁਖੀ ਜੀ ਤੇਰੇ ਵਾਲੀ ਸਾਰੀ ਦਿਹਾੜੀ ਨਾਲਾ ਪੋਣੀਆਂ ਦੇ ਚੱਕਰਾਂ 'ਚ ਰਹੋ। ਨਾਲਾ ਪੋਣੀ, ਚਾਹ ਪੋਣੀ, ਚਾਹ ਪੋਣੀ, ਨਾਲਾ ਪੋਣੀ। ਓਏ ਜੇ ਲੈ ਕੇ ਆਉਣੀ ਹੈ ਕੋਈ ਪੋਨੀ ਵਾਲੀ ਲੈ ਕੇ ਆਓ, ਕੋਈ ਗੁੱਤ ਵਾਲੀ ਲੈ ਕੇ ਆਓ, ਕੋਈ ਚੂੜੇ ਵਾਲੀ ਲੈ ਕੇ ਆਓ, ਕੋਈ ਜੂੜੇ ਵਾਲੀ ਲੈ ਕੇ ਆਓ, ਸਾਰੇ ਆਪੇ ਕੰਮ ਸੰਭਾਲ ਲੂਗੀ। ਹੋਇਆ ਕੀ ਹੈ? ਕਲ ਯੁੱਗ ਆ ਗਏ, ਕੋਰ ਕਲ ਯੁੱਗ। ਯੂ ਆਰ ਰਾਈਟ ਬਿਗ ਬੀ, ਕਲ ਯੁੱਗ ਮਤਲਬ ਕਿ ਕੱਲ ਦਾ ਯੁੱਗ ਆ ਗਿਆ। ਟੁਮਾਰੋਜ਼ ਟਾਈਮ। ਓਏ ਹਾਏ, ਮਿਡ ਬੀ ਚੰਗੀ ਭਲੀ ਨਾ, ਫੇਸਬੁੱਕ ਤੇ ਇੱਕ ਕੁੜੀ ਦੇ ਨਾਲ ਚੈਟਿੰਗ ਚੱਲ ਰਹੀ ਸੀ ਆਸਟ੍ਰੇਲੀਆ ਤੋਂ। ਹਾਏ, ਅੱਛਾ ਰਿਸਪੌਂਸ ਦੇ ਰਹੀ ਸੀ, ਪਤਾ ਨਹੀਂ ਕੀ ਹੋਇਆ, ਅਚਾਨਕ ਪਿਛਲੀ ਵਾਰ ਜਵਾਬ ਦੇ ਗਈ ਆਫਲਾਈਨ ਹੋ ਗਈ ਜਸਟ ਬਿਕੋਜ਼ ਆਫ ਯੂ, ਕਿਉਂਕਿ ਤੁਹਾਡੀ ਪ੍ਰੋਗਰਾਮਿੰਗ ਹੀ ਖਰਾਬ ਹੈ। ਖੈਰ ਮੇਰੀ ਟੈਨਸ਼ਨ ਨੂੰ ਛੱਡੋ, ਰੌਲਾ ਕੀ ਸੀ ਬਈ? ਹੁਣ ਤਾਂ ਪਜਾਮਿਆਂ 'ਚੋਂ ਨਾਲੇ ਗਾਇਬ ਹੋਣ ਲੱਗ ਪਏ ਨੇ। ਕੱਲ ਚੁੱਕ ਆ ਕੇ ਕੁਰ ਕੱਲ ਚੁੱਕ। ਕਮਾਲ ਹੈ, ਅੱਜ ਪਜਾਮਿਆਂ 'ਚੋਂ ਨਾਲੇ ਗਾਇਬ ਹੋਣ ਲੱਗ ਪਏ, ਕੱਲ੍ਹ ਨੂੰ ਪਜਾਮੇ ਗਾਇਬ ਹੋਣ ਲੱਗ ਪੈਣਗੇ, ਪਰਸੋਂ ਪੈਂਟਾਂ ਚੱਕੀਆਂ ਜਾਣਗੀਆਂ, ਚੌਥੇ ਨੂੰ ਉਮਰਾਂ ਚੱਕੀਆਂ ਜਾਣਗੀਆਂ। ਸਾਡੇ ਤਾਂ ਡਰਦੀ ਨੇ ਕਿਸੇ ਨੇ ਪਿੱਟਣ ਵੀ ਨਹੀਂ ਆਉਣਾ, ਜਿਵੇਂ ਕਹਿੰਦੇ ਹੁੰਦੇ ਕੋਈ ਡਰਦੀ ਪਿੱਟਣ ਨਾ ਜਾਵੇ, ਛੱਡਿਆ ਦਾ ਭਾਈ ਮਰ ਗਿਆ। ਭਾਜੀ, ਭਾਈ ਨਹੀਂ ਹੁੰਦਾ, ਮੇਰੇ ਖਿਆਲ 'ਚ ਮਾਂ ਹੁੰਦਾ। ਮਾਂ ਉਹਨਾਂ ਦੀ ਹੁੰਦੀ ਹੈ ਜਿਹਨਾਂ ਦੀ ਜਿਉਂਦੀ ਹੋਵੇ, ਸਾਡੀ ਤਾਂ ਮਾਂ ਹੈ ਹੀ ਨਹੀਂ, ਸਾਡਾ ਤਾਂ ਭਾਈ ਹੈ ਜਿਉਂਦਾ, ਸੋ ਸਾਨੂੰ ਇਹੀ ਕਹਾਵਤ ਸੂਟ ਕਰਦੀ ਹੈ। ਮਿਡਵੀ, ਇੱਕ ਵਾਰ ਮੈਨੂੰ ਕਲੀਅਰ ਕਰੋ, ਜਿਹੜੇ ਅਖਾਣ ਨੇ ਜਿਸ ਤਰ੍ਹਾਂ ਤੁਸੀਂ ਅਖਾਣ ਬੋਲਿਆ, ਇਹਦਾ ਕੀ ਮੀਨਿੰਗ ਹੈ, ਮਤਲਬ ਕਿ ਕਿੱਥੋਂ ਬਣਿਆ ਹੋਊਗਾ? ਇਹ ਉਦੋਂ ਤੋਂ ਕਹਾਵਤ ਬਣੀ ਆ ਜਦੋਂ ਕੋਈ ਕਿਸੇ ਦੇ ਘਰੇ ਮਰਗ ਹੋ ਜਾਂਦੀ ਆ, ਜਨਾਨੀਆਂ ਪਿੱਟਣ ਜਾਂਦੀਆਂ ਨੇ, ਸਿਆਪਾ ਕਰਨ ਜਾਂਦੀਆਂ ਨੇ, ਗਲੇ ਲੱਗ ਕੇ ਇੱਕ ਦੂਜੇ ਨੂੰ ਮਿਲਦੀਆਂ ਨੇ। ਉਹਨਾਂ ਨੂੰ ਪਤਾ ਸਾਡੇ ਘਰ ਤਾਂ ਕੋਈ ਜਨਾਨੀ ਹੈ ਨਹੀਂ, ਵੀ ਜੇ ਇਹਨਾਂ ਦੇ ਕੋਈ ਮਰ ਗਿਆ ਅਸੀਂ ਜਾ ਕੇ ਗਲੇ ਕਿਹਦੇ ਲੱਗਾਂਗੇ? ਇਹ ਸਾਲੇ ਸਾਨੂੰ ਜੱਫੀ ਪਾ ਕੇ ਚਿੰਬੜ ਕੇ ਸਾਨੂੰ ਛੁਡਾਊ ਕੌਣ ਇਹਨਾਂ? ਕਮਾਲ ਕਰਤੀ ਮਿਡਵੀ, ਉਹ ਮੰਨ ਗਿਆ, ਕਮਾਲ ਦੀ ਟਾਈਮਿੰਗ ਹੈ ਤੁਹਾਡੀ ਯਾਰ। ਤੁਸੀਂ ਟਰਾਈ ਕਿਉਂ ਨਹੀਂ ਕਰਦੇ ਕਮੇਡੀ ਸਰਕਸ ਦੇ ਵਿੱਚ ਜਾਓ? ਪਲੀਜ਼ ਬਕਵਾਸ ਨਾ ਕਰੋ, ਕਮੇਡੀ ਸਰਕਸ ਚੱਲ ਜਾਓ, ਮੈਂ ਨਹੀਂ ਜਾਂਦਾ, ਮੈਂ ਆਪਣੇ ਫੀਮੇਲ ਫੈਨਸ ਰਸਾਉਣੇ ਆ। ਅੱਗੇ ਬੜੀਏ ਤੇ ਲਾਈਨ ਲੱਗੀ ਹੋਈ ਹੈ ਫੀਮੇਲ ਫੈਨਸ ਦੀ, ਕਦੇ ਕੋਈ ਫੀਮੇਲ ਆ ਕੇ ਤਾਂ ਬੜੀ ਨਹੀਂ ਘਰ ਦੇ ਵਿੱਚ, ਉਹ ਸਾਡੇ ਤਾਂ ਇੱਥੇ ਬਿੱਲੀ ਨਹੀਂ ਕਦੇ ਆਈ, ਦੁੱਧ ਵੀ ਬਿੱਲੇ ਹੀ ਪੀ ਜਾਂਦੇ ਨੇ। ਵੈਸੇ ਵੀਰਾ ਜੀ ਦੇ ਪਜਾਮੇ ਦੇ ਵਿੱਚ ਨਾਲਾ ਕੱਢਿਆ ਕਿਹਨੇ ਆ? ਬਾਏ ਦਾ ਬੇ, ਮੈਂ ਤਾਂ ਪਜਾਮਾ ਪਾਉਂਦਾ ਨਹੀਂ। ਹੈ, ਦਰਅਸਲ ਨਾਲਾ ਮੈਂ ਕੱਢਿਆ। ਉਹ ਬਲੱਡੀ ਨੌਨਸੈਂਸ, ਆਊਟਡੇਟ ਲੈਪਟਾਪ, ਤੂੰ ਵੀਰ ਜੀ ਦਾ ਪਾਸਵਰਡ ਹੀ ਚੱਕ ਲਿਆ, ਤੇਰੀ ਹਿੰਮਤ ਕਿਵੇਂ ਪੈਦਾ ਹੋ ਗਈ? ਗੁੱਸੇ ਹੋਣ ਵਾਲੀ ਕਿਹੜੀ ਗੱਲ ਹੈ ਭਾਜੀ, ਮੈਂ ਨਾਲਾ ਹੀ ਕੱਢਿਆ ਨਾ, ਮੈਂ ਕਿਹੜਾ ਵੀਰਾ ਜੀ ਕੱਢਿਆ। ਮੈਡਮ ਮੁੱਤਰ, ਜਦੋਂ ਵੀ ਕਰਿਓ ਬੰਦੇ ਨੂੰ ਕੱਢਣ ਦੀ ਗੱਲ ਕਰਿਓ, ਕੋਈ ਚੱਜ ਦੇ ਪਾਸੇ ਨਾ ਲੱਗੀ। ਬਾਈ ਦੀ ਵੇ, ਵੀਰਾ ਜੀ ਦੇ ਨਾਲੇ ਨਾਲ ਤੂੰ ਫਾਹਾ ਲੈਣਾ ਸੀ? ਫਾਹਾ ਨਹੀਂ ਸੀ ਲੈਣਾ ਭਾਜੀ, ਉਹ ਕੱਪੜੇ ਸੁਕਾਉਣ ਵਾਲੀ ਤਾਰ ਟੁੱਟ ਗਈ ਸੀ, ਨਾਲਾ ਉਹਦੇ ਨਾਲ ਬੰਨਿਆ। ਜਾ ਕੇ ਨਾਲਾ ਲੈ ਕੇ ਆ, ਅੱਜ ਤਰੀਕ ਕੋਈ ਜੁਗਾੜ ਕਰਨਾ ਹੀ ਪੈਣਾ। ਉਹ ਤੁਸੀਂ ਬਿਗ ਵੀ ਟੈਨਸ਼ਨ ਨਾ ਲਿਆ ਕਰੋ, ਜਸਟ ਰਿਲੈਕਸ, ਪਜਾਮਾ ਪਾਈ ਰੱਖੋ, ਜੇ ਥੋੜਾ ਬਹੁਤ ਥੱਲੇ ਖਿਸਕ ਵੀ ਗਿਆ ਕੀ ਫਰਕ ਪੈਂਦਾ ਇਹਦੇ ਵਿੱਚ, ਜਾਓਗੇ ਲੋਕ ਦੇਖਣਗੇ ਖੁਸ਼ ਹੋਣਗੇ। ਵੀ ਵੀਰਾ ਜੀ ਲੋ ਵੇਸਟ ਪਾਈ ਫਿਰਦੇ, ਕਿੰਨੇ ਫੈਸ਼ਨੇਬਲ ਹੈ, ਉਹ ਵੀ ਪਜਾਮਾ। ਕੀ ਯਾਰ, ਤੁਸੀਂ ਮੇਰਾ ਅੰਗ ਪ੍ਰਦਰਸ਼ਨ ਕਰਨ ਦੇ ਤੁਲੇ ਹੋਏ ਹੋ ਅੱਜ ਤਰੀਕ। ਓਏ ਅੰਗ ਪ੍ਰਦਰਸ਼ਨ ਨਾਲ ਵੀ ਕੋਈ ਫਰਕ ਨਹੀਂ ਪੈਣਾ, ਤੁਸੀਂ ਦੇਖੋ ਨਾ ਅੱਜ ਕੱਲ੍ਹ ਜੋ ਆਪਾਂ ਟੀਵੀ ਦੇਖਦੇ ਹਾਂ ਕਿੰਨਾ ਅੰਗ ਪ੍ਰਦਰਸ਼ਨ ਹੁੰਦਾ, ਪੰਜਾਬੀ ਗਾਣੇ ਦੇ ਵਿੱਚ ਗੱਲ ਚੱਲ ਰਹੀ ਹੁੰਦੀ ਹੈ ਘੱਗਰੇ ਦੀ ਤੇ ਮਾਡਲ ਪਾਈ ਫਿਰਦੀ ਹੁੰਦੀ ਹੈ ਵਿੱਚ ਨੀ। ਯਾਰ ਕੀ ਬਿਕਨੀ ਕੀ ਹੁੰਦੀ ਹੈ ਵੀਰਾ ਜੀ? ਤੁਹਾਨੂੰ ਨਹੀਂ ਸਮਝ ਆਉਣੀ ਬਿਕਨੀ ਕੀ ਹੁੰਦੀ ਹੈ, ਤੁਹਾਨੂੰ ਮੈਂ ਦੱਸਦਾ। ਬਿਕਨੀ ਉਹ ਹੁੰਦੀ ਆ ਵੀ ਜਿਹਨੂੰ ਦੁਕਾਨਦਾਰ ਜਿੰਨੀ ਮਰਜ਼ੀ ਮਹਿੰਗੀ ਕਰ ਲੈਣ ਤੇ ਕੰਪਨੀ ਵਾਲੇ ਜਿੰਨੀ ਮਰਜ਼ੀ ਇਹਦੀ ਪ੍ਰੋਡਕਸ਼ਨ ਕਰ ਲੈਣ, ਇਹ ਬਿਕਣੀ ਬਿਕਣੀ ਹੈ। ਵੈਸੇ ਵੀਰਾ ਜੀ ਤੁਹਾਡੀ ਤਾਂ ਵਿਕਣੀ ਦੀ ਉਮਰ ਲੰਘ ਗਈ ਹੈ, ਆਪਾਂ ਵੀਰਾ ਜੀ ਦੇ ਪਜਾਮੇ 'ਚ ਤਾਰ ਪਵਾ ਦਿੰਦੇ ਹਾਂ ਬਿਜਲੀ ਵਾਲੀ, ਸ਼ਾਇਦ ਇਸੇ ਬਹਾਨੇ ਕਰੰਟ ਫੜ ਜਾਣ, ਮੇਰਾ ਮਤਲਬ ਮੁੱਲ ਦੀ ਤੀਵੀਂ ਲੈ ਆਉਣ, ਤਾਰ ਨਹੀਂ ਚੱਲਣੀ। ਵੀਰਾ ਜੀ ਆ ਸੇਬਾ ਚੱਲੂ? ਓ ਵਾਟ ਇਨਵੈਂਸ਼ਨ, ਆਈ ਕਾਂਟ ਇਮੇਜਿਨ ਮਿਡਵੀ। ਮਿਡਵੀ ਵੈਸੇ ਸੇਬਾ ਬੰਨ ਦੂ ਪਜਾਮੇ ਨੂੰ? ਦੱਸ ਕਹਿੰਦਾ ਸੇਬਾ ਪਜਾਮੇ ਨੂੰ ਬੰਨ ਦੂ? ਉਹ ਸੇਬਾ ਤਾਂ ਮੰਡੀਆਂ 'ਚ ਕਣਕ ਦੀ ਕੌਂਟਲ ਕੌਂਟਲ ਦੀ ਬੋਰੀ ਨੂੰ ਬੰਨ ਦਿੰਦਾ, ਇਹ 40 ਕਿਲੋ ਤੋਂ ਵੀਰੇ ਦੇ ਪਜਾਮੇ ਨੂੰ ਨਹੀਂ ਬੰਨੂ। ਨਹੀਂ ਸੇਬਾ ਨਹੀਂ ਚੱਲੇਗਾ, ਤੂੰ ਇਸ ਤਰ੍ਹਾਂ ਕਰ ਕਿ ਪੁਰਾਣੇ ਪਜਾਮੇ 'ਚੋਂ ਨਾਲਾ ਕੱਢ ਕੇ ਲਿਆ ਅੱਜ ਦੀ ਤਰੀਕ। ਵੀਰਾ ਜੀ ਤੁਸੀਂ ਕਿਉਂ ਨਾਲੇ ਦੇ ਮਗਰ ਪਏ ਹੋ, ਇਲਾਸਟਿਕ ਕਿਉਂ ਨਹੀਂ ਪਾਉਂਦੇ? ਅੱਜ ਕੱਲ੍ਹ ਤਾਂ ਪਜਾਮਿਆਂ 'ਚ ਇਲਾਸਟਿਕ ਚੱਲਦਾ, ਕਿੰਨੇ ਫਾਇਦੇ ਨੇ ਇਲਾਸਟਿਕ ਦੇ,
ना तो उन्हें बनने का झंझट ना वो चोरी हो ते ना ही एमरजेंसी वे गोल कट पवे मगर इन्हां दे पहन कुत्ते पजामा आज इन्हां दा गिट्टियां दे विच उपर दी कोई बना ले वीडियो ते शाम नूं पा दे यूट्यूब दे उत्ते वीरा जी दे घरे बैठे बैठे हो गए ना बदनाम मुन्नी वांगू वीरा जी ओए तैनू पुराने पजामे जो नाला लिया उन्हूं कहा सी नाला तो मिलिया नहीं आ सूट मिलिया जदों असीं काम ते जांदे आ कौन आउंदी हुंदी आ तैनू मिलण किहदा सूट है जल्दी दस मैनू नहीं पता जी वीरा जी वीरा जी वीरा जी नहीं तुसीं वैसे लगदे नहीं इदां ना मेरा दारा मैं पा दूं खलारा जे चढ़ गया पर किहदा सूट है मैनू सौ लगे मैनू पेन ड्राइव की मिट भी मैं अपनी फेसबुक का पासवर्ड भुल जाए मैं सूट बारे कुछ भी जानता होव यार तू सूट की पई है तो तू अपने पजामे की पई है पजामा पा के तुम भोगते जाना पेंट नहीं पा सकते ठीक है यार मैं अच पेंट ही पानी पैनी है मैं हमने पेंट पा के आना अज की तरीक वीरा जी ਤੁਸੀਂ ਤੇ ਅੱਜ ਯੂਰੀਨ ਟੈਸਟ ਕਰਨ ਜਾਣਾ ਸੀ ਓਏ ਯੂਰੀਨ ਨਹੀਂ ਹੁੰਦਾ ਯੂਰਨ ਹੁੰਦਾ ਓਏ ਯਾਰ ਮੈਂ ਤਾਂ ਭੁੱਲ ਹੀ ਗਿਆ ਸੀ ਕਿ ਅੱਜ ਯੂਰੀਨ ਟੈਸਟ ਕਰਾਣਾ ਜਾ ਕੁਝ ਲੈ ਕੇ ਆ ਟੈਸਟ ਵਾਸਤੇ ਯਾ ਵੈਸੇ ਵੀਰਾ ਜੀ ਜਿਸ ਹਿਸਾਬ ਨਾਲ ਚਾਹਾਂ ਪੀਂਦੇ ਆ ਮਿੱਠੇ ਵਾਲੀਆਂ ਮੈਨੂੰ ਲੱਗਦਾ ਮਿੱਠ ਵੀ ਕਿਤੇ ਇਹਨਾਂ ਨੂੰ ਮਿੱਠੇ ਵਾਲੀ ਉਹ ਬਿਮਾਰੀ ਨਾ ਹੋ ਜਾਵੇ ਆ ਯੂ ਮੀਨ ਸਵੀਟੀ ਸ਼ੂਗਰ ਨੂੰ ਸਵੀਟੀ ਅੱਜ ਕੱਲ ਸਵੀਟੀ ਸਵੀਟੀ ਬੜੀ ਹੁੰਦੀ ਹੈ ਮਿਟ ਵੀ ਹੋਈ ਸਵੀਟੀ ਪਤਾ ਨਹੀਂ ਆਰ ਯੂ ਸ਼ੋਰ ਸ਼ੋਰ ਪੱਕਾ ਵੀਰਾ ਜੀ ਆ ਚੱਲੇਗਾ ਆਲਾ ਪੀਪਾ ਚੱਕ ਲਿਆ ਓਏ ਯੂਰਨ ਟੈਸਟ ਕਰਾਉਣਾ ਡੋਨੇਟ ਨਹੀਂ ਕਰਨਾ ਕੋਈ ਛੋਟਾ ਭਾਂਡਾ ਲੈ ਕੇ ਆ ਤੇ ਮੈਂ ਕਹਿ ਰਿਹਾ ਸੀ ਮੇਰਾ ਨਾਮ ਹੈ ਟੀਪੀ ਲੈਟ ਮੀ ਨੋ ਅਬਾਊਟ ਸਵੀਟੀ ਵੀਰਾ ਜੀ ਐਲੋ ਬੋਤਲ ਭਰ ਦਿਓ ਓਏ ਇੱਥੇ ਭਰਨਗੇ ਵੀਰਾ ਜੀ ਜਾਓ ਜਾਓ ਟੈਸਟ ਲੈ ਕੇ ਆਓ ਠੀਕ ਹੈ ਤੇ ਤੂੰ ਆਪਣਾ ਕੰਮ ਕਰ ਓਏ ਚੱਲ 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 ਕੰਮ ਕਰ ਬਾਰ ਬਾਰ ਡਿਸਟਰਬ ਕਰ ਰਹੇ ਹੈ ਹਾਂ ਦੋ ਜਣ ਨੂੰ ਇਕੱਲੇ ਛੱਡੋ ਕਿ ਪਰਸਨਲ ਗੱਲ ਕਰਨੀ ਹੁੰਦੀ ਹੈ ਹੁਣ ਆਪਾਂ ਰਹਿ ਗਏ ਦੋ ਤੇ ਆਪਾਂ ਗੱਲ ਕਰੀਏ ਸਵੀਟੀ ਬਾਰੇ ਕਿਆ ਕਰੀਏ ਨਾ ਦੱਸੋ ਪਤਾ ਤਾਂ ਮੈਂ ਕਰ ਹੀ ਲੈਣਾ ਜੇ ਤੁਸੀਂ ਉਹ ਮਿਡ ਵੀ ਮੈਂ ਵੀ ਹਾਂ ਕਿਡ ਵੀ ਨਾ ਦੱਸੋ ਮੈਂ ਫੇਸਬੁੱਕ ਤੇ ਸਰਚ ਕਰ ਲੈਣੀ ਆ ਪ੍ਰੋਫਾਈਲ ਸਵੀਟੀ ਦੀ ਇੱਥੇ ਹੁਣ ਮੈਂ ਭਰਦਾ ਸਵੀਟੀ ਇਸ ਬੁੱਕ ਤੇ ਮੈਂ ਹੁਣੇ ਲੱਭ ਲੈਣਾ ਹੈ ਹੂ ਇਸ ਸਵੀਟੀ ਜਦੋਂ ਪ੍ਰੋਫਾਈਲ ਮੈਂ ਠੀਕ ਮਾਰਿਆ ਐਂਕਰ ਇਹ ਤਾਂ ਸਾਰੀ ਮਿੱਠੇ ਨਾਲ ਭਰੀ ਪਈ ਹੈ ਸਵੀਟੀ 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 ਯਾਰ ਇਹ ਤਾਂ ਪਿੱਛੇ ਹੀ ਪੈ ਗਿਆ ਹੁਣ ਟੀਪੀ ਦੇ ਦਿਮਾਗ 'ਚੋਂ ਸਵੀਟੀ ਵਾਲਾ ਸ਼ੱਕ ਕਿਵੇਂ ਕੱਢਾਂ ਇਹਨੂੰ ਗੱਲਾਂ ਚੱਲ ਜਾਣਾ ਕਦੇ ਕਦੇ ਮੈਂ ਸੋਚਦਾ ਆ ਵੀਰਾ ਜੀ ਦਾ ਨਾਂ ਲੀਰਾ ਜੀ ਹੋਣਾ ਚਾਹੀਦਾ ਸੀ ਕਿਵੇਂ ਥਾਂ ਥਾਂ ਲੀਰਾਂ ਖੜਾਈਆਂ ਨੇ ਕੋਈ ਪੁੱਛਣ ਵਾਲਾ ਹੋਵੇ ਵੀ ਕੱਪੜੇ ਸੋਫਿਆਂ ਦੇ ਸੁੱਕਣੇ ਪਾਈਦੇ ਆ ਓਏ ਬਾਹਰ ਪਾਈਦੇ ਆ ਬਾਹਰ ਬਾਹਰ ਤਾਂ ਮੈਂ ਆਪਣੇ ਪਾਏ ਕੀ ਮਤਲਬ ਮੇਰਾ ਮਤਲਬ ਬਾਹਰ ਹੀ ਪਾਏ ਸੀ ਉਹ ਮੀਂਹ ਪੈ ਗਿਆ ਫਿਰ ਅੰਦਰ ਪਾਤੇ ਅੰਦਰ ਪਾਤੇ ਰਾਮੂ ਅਲਫਰ ਅਲਫਰ ਜੂਰਨ ਆਪੀ ਟੈਸਟ ਕਰਾ ਲਓ ਮੇਰੇ ਕੋਲ ਟਾਈਮ ਨਹੀਂ ਹੈ ਅੱਜ ਦੀ ਤਰੀਕ 'ਚ अच्छा ते एक कार है छड़ियां दा ਹੁਣ ਪਾਉਣਾ ਮੈਂ ਇਹਨਾਂ ਦੇ ਪਟਾਕੇ
अच्छा ते एड्डा वड्डा कारा करके इत्थे लुके बैठे हो कारा पर जनाब असी कीता की आ जो तुसी कीता है ना बच्चू उदी सजा ते फांसी या फांसी फांसी साडा जुर्म की है जुर्म जुर्म ते तेनू मार दस्ता बच्चू मैं अज तक जिन्ने भी किडनैपिंग दे केस सॉल्व कीते है ना ਔੜੀ ਹਮੇਸ਼ਾ ਹੀ ਛੜਿਆਂ ਦੇ ਘਰ ਚੋਂ ਬਰਾਮਦ ਹੋਈ ਹੈ ਐਕਸਕਿਊਜ਼ ਮੀ ਸਰ ਤੁਸੀਂ ਫੇਕ ਆਈਡੀ ਤੇ ਚੈਟਿੰਗ ਕਰ ਰਹੇ ਹੋ ਸਾਡੇ ਘਰ ਦੇ ਵਿੱਚੋਂ ਬਿਗ ਬੀ ਦੀਆਂ ਕੁਝ ਟੈਨਸ਼ਨ ਮਿਲ ਸਕਦੇ ਨੇ ਮਿਡ ਬੀ ਦਾ ਤੁਹਾਨੂੰ ਇੱਥੋਂ ਦੇਸੀ ਘਿਓ ਮਿਲ ਸਕਦਾ ਜਾਂ ਫਿਰ ਐਕਸਰਸਾਈਜ਼ ਦਾ ਸਮਾਨ ਤੇ ਇਸ ਕਿਡ ਬੀ ਦੇ ਨੈੱਟ ਦੇ ਵਿੱਚੋਂ ਤੁਹਾਨੂੰ ਕੁਝ ਈਮੇਲ ਆਈਡੀਜ਼ ਮਿਲ ਸਕਦੀਆਂ ਨੇ ਉਹ ਵੀ ਮੇਲ ਦੀਆਂ ਫੀਮੇਲ ਨੈਵਰ ਨੋ ਚਾਂਸ ਜਨਾਬ ਇਹ ਤੁਹਾਨੂੰ ਕੋਈ ਗਲਤ ਫਹਿਮੀ ਹੋਈ ਹੋਏਗੀ ਅਸੀਂ ਬੜੇ ਸ਼ਰੀਫ ਬੰਦੇ ਹਾਂ ਇਹ ਕੁੜੀਆਂ ਚਿੜੀਆਂ ਦਾ ਇੱਥੇ ਕੀ ਕੰਮ ਅੱਜ ਦੀ ਤਰੀਕ 'ਚ ਜਨਾਬ ਤੁਹਾਨੂੰ ਕੌਣ ਕਹਿੰਦਾ ਸਾਡੇ ਘਰ ਕੁੜੀ ਆ ਸਾਨੂੰ ਕਈ ਵਾਰ ਕੁੜੀ ਨੂੰ ਵੇਖਿਆ ਤਿੰਨ ਤਿੰਨ ਮਹੀਨੇ ਲੰਘ ਜਾਂਦੇ ਨੇ ਉਹ ਜਨਾਬ ਜੇ ਅਸੀਂ ਕੁੜੀਆਂ ਕਿਡਨੈਪ ਕਰਨ ਜੋਗੇ ਹੁੰਦੇ ਹੁਣ ਤੱਕ ਛੜੇ ਹੀ ਹੁੰਦੇ ਸਾਡੇ ਘਰੇ ਵੀ ਹੁਣ ਤੱਕ ਜਵਾਕਾਂ ਨੇ ਕੁਰਬਲ ਕੁਰਬਲ ਕਰਦੇ ਹੋਣਾ ਸੀ ਮੇਰਾ ਮਤਲਬ ਸਾਡੇ ਘਰੇ ਵੀ ਧੀਆਂ ਪੈਣਾ ਹੋਣੀਆਂ ਸੀ ਤੁਹਾਡੀਆਂ ਤੁਹਾਡੀਆਂ ਮੇਰਾ ਮਤਲਬ ਤੁਹਾਡੀਆਂ ਦੁਆਵਾਂ ਨਾਲ ਪਹਿਲਾਂ ਹੀ ਭੜਕ ਪੈਂਦੇ ਹੋ ਇੱਕ ਤਾਂ ਪੂਰੀ ਗੱਲ ਸੁਣਦੇ ਨਹੀਂ ਔਖਾ ਸਿੰਘ ਸੌਖਾ ਸਿੰਘ ਲਓ ਸਾਰੇ ਘਰ ਦੀ ਤਲਾਸ਼ੀ ਲਓ ਭਾਈ ਇਹ ਸੁਣ ਵੀ ਜਾਵੇ ਫਿਰ ਕਿਹੜਾ ਸਮਝ ਆਉਣੀ ਆ ਥਪ ਥਮਦ ਆ ਗਈ ਤੁਹਾਨੂੰ ਆ ਦੇਖੋ ਜਨਾਬ ਇਹਨਾਂ ਦੇ ਘਰੋਂ ਲੇਡੀ ਤੂਤ ਬਰਾਮਦ ਹੋਇਆ ਵਾਹ ਬਈ ਵਾਹ ਘਰ ਮਰਦਾਨਾ ਤੇ ਸੂਟ ਜਨਾਨਾ ਕੇਸ ਤਾਂ ਤਿਆਰ ਹੋ ਗਿਆ ਬੱਚੂ ਹੋ ਗਿਆ ਲੈ ਵੀ ਔਖਾ ਸਿਆ ਕੁੜੀ ਦੀ ਕਮੀਜ਼ ਤਾਂ ਮਿਲ ਗਈ ਉਹ ਤੇ ਕਮੀਜ਼ 'ਚ ਕੁੜੀ ਆਪਾਂ ਕੋਲੋਂ ਪਾ ਦਿਆਂਗੇ ਪਰ ਤੁਹਾਨੂੰ ਛੜਿਆਂ ਨੂੰ ਅੱਜ ਮੈਂ ਸੁੱਕਾ ਨਹੀਂ ਝਾੜ ਦਿੱਤਾ ਇਹ ਲੱਗਦਾ ਜੀ ਗੁਆਂਢਣ ਦਾ ਸਾਡੇ ਘਰੇ ਉੱਡ ਕੇ ਗਿਰ ਗਿਆ ਪੂਰਬ ਚੱਲੇ ਪੱਛੋਂ ਚੱਲੇ ਸਾਰਾ ਜਦੋਂ ਵੀ ਗਿਰੂ ਗੇੜਾ ਦੇ ਕੇ ਸਾਡੇ ਘਰੇ ਹੀ ਗਿਰਦਾ ਸ਼ੁਕਰ ਕਰੋ ਦਾਰਾ ਭਾਜੀ ਦੱਖਣ ਨਹੀਂ ਚੱਲਦੀ ਸੀ ਨਹੀਂ ਤਾਂ ਪੁਲਿਸ ਨੇ ਆਪਾਂ ਨੂੰ ਦੱਖੂ ਦਾਣਾ ਦੇ ਦੇਣਾ ਸੀ ਨਾ ਤੂੰ ਕੀ ਸੋਚਦਾ ਕਿ ਤੂੰ ਹੁਣ ਦੱਖੂ ਦਾਣੇ ਤੋਂ ਬਚ ਜਾਏਗਾ ਬੱਚੂ ਮੈਂ ਤਾਂ ਅੱਜ ਤੱਕ ਜਦੋਂ ਵੀ ਕਿਸੇ ਛੜੇ ਦੇ ਘਰ ਮਾਰਿਆ ਨਾ ਛਾਪਾ ਉੱਥੇ ਜਾ ਤਾਂ ਨਜਾਇਜ਼ ਕੁੜੀ ਬਰਾਮਦ ਹੋਈ ਹੈ ਤੇ ਜਾਂ ਫਿਰ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ ਹੋਈ ਕੀ ਬਲਕਿ ਹੋ ਗਈ ਔਖਾ ਸਿਆ ਜੀ ਜਨਾਬ ਔਖਾ ਸਿਆ ਜੀ ਜਨਾਬ ਕੁੜੀ ਦਾ ਸੂਟ ਤੇ ਪਹਿਲਾਂ ਹੀ ਬਰਾਮਦ ਹੋ ਗਿਆ ਤੇ ਸ਼ਰਾਬ ਹੁਣ ਬਰਾਮਦ ਹੋ ਗਈ ਹੈ ਕਾਨੂੰਨ ਨੂੰ ਹੋਰ ਕੀ ਚਾਹੀਦਾ ਫੜ ਲਓ ਬੋਤਲ ਤੇ ਕਰ ਲਓ ਸਬੂਤ ਆਪਣੀ ਮੁੱਠੀ 'ਚ ਸ਼੍ਰੀਮਾਨ ਜੀ ਇਹ ਬੋਤਲ ਹੁਣ ਸਾਨੂੰ ਦੇ ਦਿਓ ਨਾ ਫੜਾ ਦਿਓ ਨਹੀਂ ਤਾਂ ਜਨਾਬ ਬਹੁਤ ਕੁੱਟਣਗੇ ਜਨਾਬ ਤੂੰ ਪਹਿਲਾਂ ਜਨਾਬ ਨੂੰ ਬੋਤਲ ਦਿਖਾਈ ਦੇਣਾ ਫਲੂ ਪਲੋਪਲ ਟੈਨਲ ਇੱਧਰ ਲੁਆ ਆ ਫਲ ਓ ਜਨਾਬ ਇਹ ਉਹ ਚੀਜ਼ ਨਹੀਂ ਹੈ ਜੋ ਤੁਸੀਂ ਸਮਝ ਰਹੇ ਹੋ ਜਨਾਬ ਇਹ ਕਹਿੰਦੇ ਉਹ ਚੀਜ਼ ਹੀ ਤਾਂ ਚੀਜ਼ ਹੀ ਬੜੀ ਕਮਾਲ ਹੀ ਹੈ ਲਓ ਜਨਾਬ ਚੱਕ ਲਓ ਇੱਕ ਪੈਗ ਤੇ ਮਿੱਠਾ ਸਿੰਘ ਸੁੰਘ ਕੇ ਸੁਣਾ ਕੇ ਜਾਂਦਾ ਉਹ ਵਾਕਈ ਓਏ ਉਹ ਚੀਜ਼ ਤੇ ਬੜੀ ਘੈਂਟ ਬਣਾਈ ਉਹ ਛੜਿਆ ਨੇ ਵਾਕਈ ਸਿਫਤ ਕਰਨੀ ਬਣਦੀ ਇਹਨਾਂ ਦੀ ਹੈ ਲੈ ਫਿਰ ਕੁਸ਼ਟ ਲਾ ਹੀ ਲਈਏ ਨਾ ਨਾ ਜਨਾਬ ਇਹ ਨਾ ਪੀਣਾ ਇਹ ਦਾਰੂ ਨਹੀਂ ਹੈਗੀ ਅੱਛਾ ਇਹ ਦਾਰੂ ਨਹੀਂ ਹੈ ਹੁਣ ਤੂੰ ਮੈਨੂੰ ਦੱਸੇਗਾ ਕਿ ਇਹ ਦਾਰੂ ਹੈ ਕਿ ਨਹੀਂ ਪੁੱਤ ਸਾਰੀ ਉਮਰ ਮੇਰੀ ਦਾਰੂ ਪੀਂਦਿਆਂ ਨਿਕਲ ਗਈ ਆ ਓਏ ਜੇ ਇਹ ਦਾਰੂ ਨਹੀਂ ਤੇ ਹੋਰ ਰਾਮਦੇਵ ਦਾ ਐਲੋਵੀਰਾ ਜਨਾਬ ਕਿਤੇ ਐਲੋਵੀਰਾ ਦੀ ਘੁੱਟ ਨਾ ਭਰ ਲਿਓ
ਹੋਰ ਕਿਤੇ ਰਾਮਦੇਵ ਵਾਂਗੂ ਸਟੇਜ ਤੋਂ ਟਪੂਸੀ ਮਾਰ ਕੇ ਬਚਣ ਲਈ ਤੁਹਾਨੂੰ ਵੀ ਲੇਡੀ ਸੂਟ ਪਾਉਣਾ ਪੈ ਜਾਵੇ। What a timing ਭਾਜੀ, I can't believe। Thank you। ਭਾਜੀ ਤੁਸੀਂ ਲਾਫਟਰ ਚੈਨਲ ਦੇ ਵਿੱਚ ਕਿਵੇਂ ਟ੍ਰਾਈ ਕਰਦੇ ਹੋ? Sorry, ਮੈਂ ਸ਼ਾਕਾਹਾਰੀ ਹਾਂ। ਦਾਰੇ ਭਾਜੀ ਕਿਉਂ ਝੂਠ ਬੋਲਦੇ ਹੋ? ਮੈਂ ਰੋਜ਼ ਆਪਣੀ ਹੱਥੀ ਤੁਹਾਨੂੰ ਮੁਰਗਾ ਬਣਾ ਕੇ ਖਵਾਉਣਾ। ਓਏ ਸਟੂਪਿਡ, ਮੇਰੇ ਕਹਿਣ ਦਾ ਮਤਲਬ ਮੈਂ ਨਾਨ ਵੈਜ ਚੁਟਕਲੇ ਨਹੀਂ ਸੁਣਾਉਂਦਾ। ਓਏ ਬਕਵਾਸ ਬੰਦ ਕਰੋ। ਵਕੀਲਣੀਏ, ਮੰਗ ਲੈ ਜੋ ਮੰਗਣਾ ਹੈ। ਅੱਜ ਤੇਰਾ ਵਕੀਲ ਸਿੰਘ ਬਹੁਤ ਜ਼ਿਆਦਾ ਖੁਸ਼ ਹੋਣ ਵਾਲਾ ਹੈ। ਮੈਂ ਖੁਸ਼ ਨੂੰ ਕੀ ਲੋਟਰੀ ਲੱਗਣ ਵਾਲੀ ਹੈ? ਕੋਈ ਲੋਟਰੀ ਨਹੀਂ ਨਿਕਲਣੀ, ਅੱਜ ਇਸ ਗਵਾਂਢ ਦੇ ਵਿੱਚੋਂ ਛੜੇ ਨਿਕਲਣੇ ਛੜੇ। ਆਹੇ ਵੇ, ਉਹਨਾਂ ਨੂੰ ਕਿਉਂ ਕੱਢ ਰਹੇ ਹੋ? ਉਹ ਤਾਂ ਬੜੇ ਚੰਗੇ ਨੇ। ਹਾਂ, ਜਨਾਨੀਆਂ ਤਾਂ ਬਹੁਤ ਚੰਗੇ ਲੱਗਦੇ ਨੇ। ਸਾਨੂੰ ਮਰਦਾਂ ਨੂੰ ਪੁੱਛ ਕੇ ਦੇਖ ਕਿੰਨੇ ਜ਼ਹਿਰ ਲੱਗਦੇ ਨੇ। ਨਾ ਜਦੋਂ ਮੈਂ ਛੜਿਆ ਹੁੰਦਾ ਸੀ ਉਦੋਂ ਤਾਂ ਤੈਨੂੰ ਮੈਂ ਵੀ ਬਹੁਤ ਚੰਗਾ ਲੱਗਦਾ ਹੁੰਦਾ। ਤੂੰ ਨਹੀਂ ਸੀ ਵਧੀਆ ਲੱਗਦਾ ਮੈਨੂੰ, ਤੈਨੂੰ ਮੈਂ ਵਧੀਆ ਲੱਗਦੀ ਹੁੰਦੀ ਸੀ। ਸਾਰਾ ਦਿਨ ਮੇਰੇ ਮਗਰ ਮਗਰ ਘੁੰਮਦਾ ਫਿਰੀ ਜਾਂਦਾ ਹੁੰਦਾ ਸੀਗਾ। ਸਿੱਧਾ ਕਰਦਾ ਨਹੀਂ ਸੀ ਥੱਕਦਾ, ਕਹਿੰਦਾ ਹੁੰਦਾ ਸੀ ਤੇਰੀਆਂ ਜੁਲਫਾਂ ਮੈਨੂੰ ਕਾਲੀਆਂ ਘਟਾਵਾਂ ਨਜ਼ਰ ਆਉਂਦੀਆਂ ਨੇ, ਤਾਂ ਹੁਣ ਉਹ ਹੀ ਜੁਲਫਾਂ ਝਾਕਾ ਲੱਗਦੀਆਂ ਨੇ। ਕਹਿੰਦਾ ਹੁੰਦਾ ਸੀ ਤੇਰੀਆਂ ਅੱਖਾਂ 'ਚ ਮੈਨੂੰ ਚੀਲ ਨਜ਼ਰ ਆਉਂਦੀ ਹੈ, ਹੁਣ ਉਹਨਾਂ ਹੀ ਅੱਖਾਂ 'ਚ ਗਿੱਡ ਨਜ਼ਰ ਆਉਣ ਲੱਗ ਗਈ ਹੈ। ਵਿਆਹ ਤੋਂ ਪਹਿਲਾਂ ਇਹ ਸਾਰੇ ਝੂਠ ਤੁਹਾਨੂੰ ਤੋੜਨੇ ਪੈਂਦੇ ਨੇ, ਫਿਰ ਜਾ ਕੇ ਕਿਤੇ ਗੱਲ ਬਣਦੀ ਹੈ। ਉਹ ਯਾਰ, ਤੂੰ ਮੇਰਾ ਮੂਡ ਨਾ ਖਰਾਬ ਕਰ ਯਾਰ, ਮਸਾ ਮਸਾ ਸ਼ਗਨਾਂ ਦਾ ਦੇਣਾ ਹੈ ਅੱਜ। ਅੱਜ ਮੈਂ ਮਿੱਠਾ ਸਿੰਘ ਨਾਲ ਸੈਟਿੰਗ ਕਰਕੇ ਆਇਆ। ਮਿੱਠਾ ਸਿੰਘ ਨੇ ਆਉਣਾ ਅੱਜ ਛੜਿਆਂ ਨੂੰ ਘਰੋਂ ਕੱਢਣਾ। ਇਸੇ ਖੁਸ਼ੀ ਦੇ ਵਿੱਚ ਤੂੰ ਸੂਟ ਪਾਣਾ, ਤੂੰ ਵਧੀਆ ਜਾ, ਆਪਾਂ ਫਿਲਮ ਦੇਖਣ ਜਾਣਾ। ਫਿਲਮ? ਸੱਚੀ? ਕਿਹੜੀ? ਤੂੰ ਮੇਰੀ, ਮੈਂ ਤੇਰਾ। ਹਾਏ, ਹੁਣ ਪਤਾ ਲੱਗੂ ਛੜਿਆਂ ਨੂੰ ਕਿ ਚੰਗਾ ਵਕੀਲ ਕੀ ਨਹੀਂ ਕਰ ਸਕਦਾ। ਬੈਠ ਕੇ ਰਹਿਣ ਦੇ, ਸੱਚੀਆਂ ਨਹੀਂ ਕੁਝ ਕਰ ਸਕਦਾ। ਨਾਲੇ ਅੱਜ ਤੱਕ ਤੂੰ ਕੀਤਾ ਕੀ ਏ? ਆ ਮੋਟਰਸਾਈਕਲ ਸਕੂਟਰਾਂ ਦੀ ਚਲਾਣ ਹੀ ਭੁਗਤੇ ਨੇ। ਹੈ ਕੋਈ ਕਤਲ ਦਾ ਕੇਸ, ਕੋਈ ਡਾਕੇ ਦਾ ਕੇਸ, ਕੋਈ ਵੱਡਾ ਕੇਸ ਲੜਿਆ ਏ? ਤੇ ਪਾਗਲੇ, ਕੇਸ ਸਾਰੇ ਛੋਟੇ ਹੁੰਦੇ ਨੇ, ਵੱਡਾ ਤਾਂ ਬਣਾਉਣਾ ਪੈਂਦਾ। ਹੁਣ ਦੇਖੀ ਤੇਰਾ ਬਾਈ, ਮੇਰਾ ਮਤਲਬ ਤੇਰਾ ਵਕੀਲ ਸਿੰਘ ਛੜਿਆਂ ਦਾ ਕੇਸ ਲੜੂ, ਸਾਰਾ ਮੁਹੱਲਾ ਪਰਖ ਕੇ ਸਕੂਟਰਾਂ ਮਾਰਿਆ ਨੂੰ। ਦੇਖੋ ਜੀ, ਅਸੀਂ ਤੇਰੀ ਗੱਲ ਸੁਣੋ, ਹੈ ਆਂਢ ਗੁਆਂਢ ਨਾਲ ਬਣਾ ਕੇ ਰੱਖੀ ਦੀ ਹੁੰਦੀ ਆ, ਕੋਈ ਵੇਲੇ ਕੋਲੇ ਕੰਮ ਹੀ ਆ ਜਾਂਦਾ। ਓਏ ਬਸ ਰਹਿਣ ਦੇ ਰਹਿਣ ਦੇ, ਇਸੇ ਵੇਲੇ ਕੋਲੇ ਤੋਂ ਮੈਨੂੰ ਡਰ ਲੱਗਦਾ। ਇਸੇ ਕਰਕੇ ਮੈਂ ਤੈਨੂੰ ਰਾਤ ਨੂੰ ਕੱਲੀ ਨਹੀਂ ਛੱਡ ਕੇ ਜਾਂਦਾ, ਵੀ ਛੜੇ ਕਿਤੇ ਵੇਲੇ ਵੇਲੇ ਕੰਮ ਨਾ ਆ ਜਾਣ। ਅਰੇ ਰੱਬਾ, ਕਿੰਨੇ ਚੰਗੇ ਨੇ ਵਿਚਾਰੇ, ਪਤਾ ਨਹੀਂ ਸਾਰਾ ਮੁਹੱਲਾ ਕਿਉਂ ਮਗਰ ਪਿਆ ਹੈ। ਮੈਂ ਤਾਂ ਪਹਿਲੀ ਡਿੱਗ ਜੇ ਸਾਰੇ ਮੁਹੱਲੇ ਤੇ ਬੰਬ। ਤੂੰ ਬਚ ਜੀ ਫਿਰ, ਮੇਰਾ ਦਿਮਾਗ ਨਾ ਖਰਾਬ ਕਰ ਯਾਰ, ਜਾ ਕੇ ਤਿਆਰ ਹੋ, ਫਿਲਮ ਦਾ ਟਾਈਮ ਨਿਕਲ ਜਾਣਾ, ਮੈਨੂੰ ਆਪਦਾ ਕੰਮ ਕਰ ਦੇ। ਬਕਵਾਸ ਬੰਦ ਕਰੋ। ਬੁਰਾ ਕਰ ਬੋਤਲ। ਉਹ ਇੱਕ ਪੈਗ ਤੇ ਮਿੱਠਾ ਸਿੰਘ ਸੁੰਘ ਕੇ ਸੜਾ ਕੇ ਜਾਂਦਾ ਅੱਗੇ ਬਈ। ਇਹਨਾਂ ਛੜਿਆਂ ਨੂੰ ਤਾਂ ਮੈਂ ਐਵੇਂ ਸਮਝਦਾ ਹਾਂ, ਇੱਥੇ ਬੜੇ ਕਮਾਲ ਦੇ ਕਾਰੀਗਰ ਨਿਕਲੇ ਹੋਏ, ਇਹਨਾਂ ਨੂੰ ਤੇ ਉਲਟਾ ਇਨਾਮ ਦੇਣਾ ਚਾਹੀਦਾ। ਜਨਾਬ, ਫੇਲ ਆਪਾਂ ਇਹਨਾਂ ਨੂੰ ਥਾਣੇ ਲਿਜਾ ਕੇ ਇਹਨਾਂ ਦਾ ਅਤਾਲ ਪਾਉਣਾ। ਇਹ ਮੇਰੀ ਗੱਲ ਮੰਨੋ, ਇਹਨਾਂ ਤੋਂ ਇੱਕ ਬੋਤਲ ਹੀ ਹੋਰ ਲੈ ਲਓ, ਠਾਮੀ ਪੈਗ ਲਾਵਾਂਗੇ। ਗੱਲ ਸੁਣ ਲਵੋ, ਛੱਡਿਓ ਕਾਰਾ ਤੇ ਤੁਸਾਂ ਬਹੁਤ ਵੱਡਾ ਕੀਤਾ। ਕਾਰੀ ਤਾਂ ਕੱਟਦੇ ਨੇ, ਉਹ ਭੱਲੇ ਮਿੱਠਾ ਸਿਆ ਪਾਲਾਂ ਦੇ, ਪਰ ਔਖਾ ਸਿੰਘ ਦੇ ਕਹਿਣ ਤੇ ਮੈਂ ਤੁਹਾਡਾ ਕੇਸ ਰਫਾ ਦਫਾ ਕਰ ਦਿੰਦਾ। ਕੇਸ ਰਫਾ ਦਫਾ? 200 ਦਾਰੂ ਠੰਡੀ ਰਾਤ ਨੂੰ ਕਰ ਕਰਕੇ ਪੀਆ ਕਰਾਂਗੇ। ਠੀਕ ਹੈ ਜਨਾਬ, ਫਰਿੱਜ ਨਾ ਲੈ ਕੇ ਜਾਣਾ, ਜੇ ਤੁਸੀਂ ਫਰਿੱਜ ਲੈ ਗਏ ਤਾਂ ਮੈਂ ਜੁੱਤੀ ਕਿੱਥੇ ਰੱਖਾਂਗਾ? ਨਹੀਂ ਜਨਾਬ, ਫ੍ਰਿਜ ਦੇ ਥੱਲੇ ਜੁੱਤੀ ਲੁਕਾ ਕੇ ਰੱਖਣਾ। ਇਹ ਜਿਹੜੇ ਸਾਰੇ ਛੜੇ ਨੇ ਨਾ, ਮੇਰੀ ਜੁੱਤੀ ਪਾ ਪਾ ਘਸਾਤੀ ਨਾ। ਚੱਲ
फ्रिज नहीं लैके जाते पर तेनू ये बोतल पूरी भर के दे। बोतल जनाब हूं तो किसी आया भी नहीं होना होना वो मेरा पुत्र चेता भी बोतल कितने पई चेता तो पता जू जो तुम्हें फड़ के ना सारे मैं सुटिया जिप्सी के पुत तुम ताजिया भर भर लियाओगे। हाँ टीपी लिया यार अंदर ताजी बोतल भर के की थानेदार साहब याद कर। थैंक यू वेरी मच दारा भाजी तुम मैनू इन्ना माण बख्शिया। वैसे एक गल है तुम मेरे शरीर वाल बोतल वाल देखो मैं भर सकता यार की नंगी नहाऊ की नचोड़ू बोतल भर के लिया तरीक मैं मेरे चुन कैपेसिटी है अपने वारी बोतल भर भर के पी भी जाते हो वारी कैपेसिटी परखते हो। मैं तुम दसा बंदे दे पुत बन के बोतल भर लिया नहीं तो तरीके मैं होर भी आते बोतल भरा ना हूँ की साढ़े तुम ग्लूकोज लाओगे। एक्सक्यूज मी सर इफ यू डोंट माइंड ये काम मेरा का सर्वेंट दे रामू गो फिल द बोतल गो। भाजी मैं बोतल नहीं भर सकता मैं तो सवेर का पानी भी नहीं पीता। मतलब बोल मेरा मतलब जी की दसीए नीट पींदा पानी का तुपका तक नहीं पीता। तुपका लो तबला ना मालो मुद्दे की गल करो पानी पूनी अभी आपे पलांगे अभी जाओ बोतल भल के लै गया जनाब का गुठा बहुत पैला है। ती तामा तो पाई है ओ यार तू मेरिया लीथा लो ना। डोंट माइंड लेट मी टॉक विद द ऑफिसर। एक्सक्यूज मी सर गिव मी द बोतल मैं इनू फिल करके लेके आना। बकरी ने दुध दिता वह भी मेंगना पा के जे कि उदो का लै आता हूँ आप दो पैग ला भी लेना ही। ऑफिसर टेक द बॉटल बस इन्नी की कामयाबी मिली है। गल सुनो ए अद्धा घंटा ला के मुड़िए बोतल सिर्फ इन्नी भर के ले ओ शुक्र करो जनाब इन्नी भर गई जिन्नी कामयाबी मिली है ना वो भी थोड़े दबके करके मिली है वरना इट्स टू हार्ड फॉर मी। की मतलब हो तेरा मतलब ये जी कि इन्नी की बची सी एक कुछ दिन की आज की तरीक च ऐदा गल नहीं बननी बोतल पूरी पाऊगी भरनी। ओ कसिया जी जनाब जा आप लब के ले आ कितने लकाई इन्होंने बोतल है। एक्सक्यूज मी सर डोंट माइंड ये बड़ी अंदरूनी चीज है तुहानू लभनी नहीं डीपली लुकी अंदरूनी चीज ले आ फड़ाओ बोतल मैं ले आना भर के तुसी ना कदे औखे वेले काम आए। जनाब ये ले आओ पहले तोल दी कद के ओए पहले तोल दे नहीं पहले तोड़ दी हुंदा जी जनाब पहले तोल दी ओए पहले तोड़ दी तोल दी तोड़ दी जनाब तोल दी तेरी तोड़ दी रहनी ओए लाओ जनाब की याद करोगे आ बढ़िया गल जनाब ये हिम्मत कल के बोतल तो पूरी भर लिया पहले लंघ पहला जिन्ना गूला नहीं लगता है क्यों ओए साडे वारी रंग मुकिया मैं रंग कितों गूढ़ा करा रंग गूढ़ा किदा होना जी दारे भाजी नूं कहड़ा गर्मी होई है तुसी रंग ते ना जाओ जी फ्लेवर देखो तुहानूं सेम फ्लेवर मिलूगा। फ्लेवर तो सेम होना ही है सर फैमिली जो सेम है फैमिली आई मीन कंपनी ब्रांड कंपनी सेम कंपनी सेम जनाब हुण तां सानूं माफ कर दिओ अज दी तरीक च हुण तां तुहानूं तुहाडी मर्जी दी बोतल मिल गई है उम्मीद है तैनूं ला भी तेरा केस ते रफा दफा करता करता गुड़ गोबर मिठा सिंह ने केस ही रफा दफा करके रखता दो बोतलां मेरे तों लै गया ते उहनां नूं इक बोतल नाल ही भरी करता पर सारे ने कदे दस्सिया नहीं हैगा वी घरे दारू बढ़ लैंदे ने
पर एक गल याद रखियो, जे गल पहुंच गई ना उपर ना हुण उपर वाले अफसर भी यही पीणगे। ओ यार पीता गुंडी भी लेणगे उपर वाले सारे लगदे ने उपर वाले कानू पीणगे ए तां साडे लई है उपर वाले वास्ते फिर गेड़ा मारांगे थैंक यू पर एक गल मेरी होर सुन लो ओए सुना दे पर सुना ही कम दी सेम फ्लेवर सेम टेस्ट ते सेम कंपनी होनी चाहिए है ते जे बच्चू ना होई ना तो मैं ताडे ते ठोकांगा दफा 98 7 86 18 1 81 तेरे वकील से एक कड़ी नमी तो रहूं वो चल जाए होगी तू कड़ा सारी किताबें पढ़ी ने है दफा थोड़ा ये तो मोबाइल नंबर है मैंने पता इसे नहीं ते दे रहे कि जो दोबारा इधर नाल दी बोतल पार जाए तो मैंने इसे नंबर ते डायल करना समझा क्या नहीं चल अभी सयाने ने सच्ची आखे भी काले कछेड़े का यकीन कर लो पर पुलिस का यकीन ना काले कछेड़े का फिर भी एक दिन इको ही कर लौटते पर पुलिस वाले दो दो बार लुटी जाते सबरी कोई नहीं लुटी जाते मैं लुटी तो मैं गई जेड़ा मेरे पेकिया ने लाल सूट दिता सी ना वो नहीं लभदा पिया लाल सूट मैं उत्तर मैं छड़े दे केस पाउण वास्ते उत्तर सुटता सी गा तू सूट भी गया बड़ी छेती पहला कह दिंदा जाना फिर कहिंदा नहीं जाना तेरे नाल तां दारा जी चंगे ने एदा मतलब तू दारा जी नाल फिल्म देखण जाएगी मेरा मतलब ਜਦੋਂ ਕਿਤੇ ਜਾਂਦੇ ਆ ਨਾ ਤਾਂ ਜਾਂਦੇ ਨੇ ਤੇਰੇ ਵਾਂਗੂ ਮੁੱਕਰਦੇ ਨੇ ਅੱਛਾ ਉਹਨਾਂ ਦੀਆਂ ਬੜੀਆਂ ਬਿੜਕਾਂ ਰੱਖਦੀਆਂ ਤੂੰ ਮੈਨੂੰ ਦਾਲ 'ਚ ਕੁਛ ਕਾਲਾ ਲੱਗਦਾ ਦਾਲ 'ਚ ਤਾਂ ਕਾਲਾ ਤਾਂ ਹੀ ਕੁਛ ਹੋਊਗਾ ਜੇ ਘਰ 'ਚ ਦਾਲ ਹੋਊਗੀ ਦਾਲ ਮੁੱਕੀ ਨੂੰ ਤਾਂ ਹਫ਼ਤਾ ਹੋ ਗਿਆ ਉਹ ਤਾਂ ਤੇਰੇ ਕੋਲ ਲਿਆਂਦੀ ਨਹੀਂ ਜਾਂਦੀ ਠੀਕ ਆ ਦਾਲ ਹੈ ਨਹੀਂ ਕੱਲ੍ਹ ਤੇ ਦਾਲ ਖਾਧੀ ਮੈਂ ਉਹ ਤਾਂ ਮੈਂ ਦਾਰਾ ਜੀ ਦੇ ਘਰੋਂ ਲੈ ਕੇ ਆਈ ਸੀ ਉਹ ਤੂੰ ਮੈਨੂੰ ਉਸ ਘਰ ਦੀ ਦਾਲ ਖਵਾਤੀ ਓਹੋ ਛੜਿਆ ਦੇ ਘਰ ਦੀ ਦਾਲ ਖਵਾ ਕੇ ਰੱਖਤੀ ਨੜਿਆ ਜੀਜੀ ਕੀ ਹੁੰਦਾ चोरी हुई सजा भी मेरे भरा यार वो तो तेरे भरा की गलती है उन्हें मैंने दसे नहीं भी मज है कि जे कि दसा हों आप मज अंदर करा देंगे चंगा बाबा हूं मेरा दिमाग ना पका अंदर जा ते रोटी पका यार देखती भी नहीं है केस लड़ने किन्ने औखे ने जानदी आ जेड़े तू नासा दे केस लड़ता नासा दे केस तो मैं भमे लड़ू भमे नहीं लड़ू तू मैं तू नासा ना बना ली तो तू जा कोई ना पुत्त आज तो बच गए थानेदार नु बोतल देके पुत्त तो मेरे हुन थोड़े ती मैं नमा केस लवली सी मैडम डिसेंट ढूंढेंगे नॉट अ टेम्पररी परमानेंट ढूंढेंगे पम्मी जी
बढ़िया फोटो अपलोड की है, क्या बात है, आ कौन है, ओए होए तुम्हें तो फोन करना सी, सॉरी यार नहीं करता मैं, लैपटॉप आया जी आया, ओ किथे मर गया, रेंज नहीं फड़दा, ओ रामू रामू निके निके कमा वास्ते मैनू आवाज मारते हैं, 15 साल हो गए ने इन्हां दे रोटियां पकांदियां नूं, इन्हां नूं चाह पियांदियां नूं, इन्हां दे कपड़े धो धो के मेरे हाथ दियां लकीरां कस गईआं, पर इन्हां दे हत्थां च विआह दी लकीर नहीं बनी, जाना ही पैणा, ओ रामू दे बच्चे, भाई तुम्हानूं रामू दा बच्चा नहीं कहना, मेरा नां है राम प्रताप सिंह यादव श्रीवास्तव, पहला तां गल सुणो बैक स्पेस मार के ना अपना ना छोटा कर, बाकी दे अखा डिलीट कर दे, ये तू कल्ले ही नहीं एडा बड़ा ना रख लिया, बाकी दे बिहारिये की रखणगे, हाँ सच वो मेरी वाइट शर्ट किथे है, वाइट वाइट क्यों दा, ता यार अनपढ़ लोका ना मत्था मारना औखा है, वाइट मीन चिट्टी यार, चिट्टी बुशर्ट कहो ना, वो तो बस फेर दी धोती है, धोती, हाँ जी हाँ जी, यू मीन वॉश करती, हाँ जी हाँ जी, ओए ओए तू शर्ट नहीं वॉश कीती, मेरी किस्मत वॉश करके रखती है, मैं ना किस दिन तेरा ब्रेन वॉश कर देना, टीपी भाई मैं कड़ा तन्नू तेज पत्ती वाली चाह पियाती है, इना कोड़ा बोली जल्दी, तेनू पता ही है रामू चाह तो मैं पींदा नहीं, आई लाइक कॉफी माय डियर बिहार, शर्ट लेके आई यार, जस्ट वेट फॉर मी जी, बस विद इन सेकंड्स मैं तुहानू कॉल करता, या टीपी भाई आई लव यू शर्ट, चिट्टी बुशर्ट, थैंक यू, ओए ओए ए ता गिल्ली पई है, एदी जेब दे विच पर्ची सी यार, पर्ची सी, वेयर इज द पर्ची, मेरा फोन नंबर सी, ओए तू धोण तो पहला चेक करदा ना जेबा, हाथ मार के देख लिया कर, सर्च करया कर, पर्ची कट किथे है, ताडे कपड़े धोण तो पहला ताडियां सारीयां जेबां मैं वेखदा, ओ चो पैसा नहीं कोई निकलदा नहीं, पर्चियां आईयां निकलदियां, कुड़ियां नंबर लिखदे, यार अज वी इक पर्ची निकलनी सी, मसा इक कबूतरी दा नंबर लिया सी, आई मीन पम्मी दा, इह अपने दोस्त तो, कट पर्ची किथे, मिंट जेबां दे नंबर कमल पा लूंगा, प्लीज हरी यार, आई कांट वेट, आई कांट वेट, आई कांट सही करी समझ आउंदी है, हां जी हां जी हां जी, ए लिखो जी 0 0 9 होना 9 नहीं जी गोल ते 0 ही गोल गोल ता तू धोके करती एदा फोंट ही चेंज करके रखता हैगा ता 9 ही आ हां बड़ी माड़ी हुई है मेरे नाल नहीं 9 नाल 9 नाल नहीं हुई माड़ी मेरे नाल ही हुई है गल सुन ले जे मेरा नंबर सही ना मिलया ना मैं तेरा सॉफ्टवेयर क्राफ्ट करके रख दूंगा मिला नंबर चल तू तू ही लिखो नंबर मिलाओ जी 0211 ओए यार मैं तो कदे शंभू का बॉर्डर नहीं टप्पया तू मैनू दिल्ली का कौन लिखाई जाना सेंटर का सही नंबर दस की है सही लिखो हाँ नौ दा नया 8 दा 8 8 ते 1 दा 1 ते यार मैनू काउंटिंग ना सिखा तू कर पर्ची इधर फड़ा मैं मिलाना नंबर यस यस 98157 हेलो सत श्री अकाल जी पम्मी बोल दिया आप किस नंबर पर बात कर रहे हैं वो गलती से डायल हो गया कृपया माफ करें तड़ी भाई ने क्या ओए आवाज ते लगते हो वो गलत आईडी खड़ा के रखती छितर पवाते सी मेरे असली नंबर मिला यार की है असली नंबर पर्ची ए नहीं होनी कोई होर होनी है और टीवी भाजी ਤੁਹਾਨੂੰ ਤੇ ਨੰਬਰ ਮਿਲਾਣਾ ਨਹੀਂ ਆਉਂਦਾ ਐਡੇ ਵੱਡੇ ਹੋ ਗਏ ਹੋ ਨੰਬਰ ਫੇਰ ਨਹੀਂ ਮਿਲਾਣਾ ਆਉਂਦਾ थैंक यू वेरी मच मैं बेइज्जती कीती और मैं कॉम्प्लीमेंट दे तौर ते लिया ना तू मेनू बड़ा क्या है पहली बारी किसने बड़ा ओए पर्ची कट किथे है असल पर्ची एक पर्ची मेरी जेब च हैगी अच्छा साडियां पर्सनल पर्चियां अपनियां जेबां दे विच कोई ना पुत मेरेया फिर ना करदा मैं गल हैगी हां हां लव की लव ए लो मैं नंबर हां 98 726 18 1
81 ਲੱਖ ਸਾਹ ਤੇਰੇ ਬਸ। ਹਲੋ ਸਤਿ ਸ਼੍ਰੀ ਅਕਾਲ ਜੀ, ਆ ਕਰੋ ਗੱਲ। ਹਲੋ ਸਤਿ ਸ਼੍ਰੀ ਅਕਾਲ, ਪਿੰਕੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਹੋਏ, ਫਿਰ ਤਾਂ ਰਿੰਗ ਜਾ ਰਹੀ ਹੈ। ਹੈਲੋ ਸਤਿ ਸ਼੍ਰੀ ਅਕਾਲ ਜੀ, ਆ ਕੌਣ ਬੋਲਦੇ ਹਜ਼ੂਰ ਜੀ? ਮੈਂ ਬੈਚਲਰ ਹਾਊਸ ਤੋਂ ਬੋਲ ਰਿਹਾ। ਸ਼ਰਾਬ ਬੋਤਲ? ਆਈ ਨੈਵਰ ਡਰਿੰਕ, ਮੈਂ ਕਦੇ ਨਹੀਂ ਪੀਤੀ ਅੱਜ ਤੱਕ। ਬਾਈ ਦਾ ਬੇ, ਤੁਸੀਂ ਬੋਲਦੇ ਕਿੱਥੋਂ? ਸਮਾਣੇ ਤੋਂ? ਥਾਣੇ ਤੋਂ? ਮਿੱਠਾ ਸਿੰਘ, ਮਿੱਠਾ ਸਿੰਘ, ਇੰਸਪੈਕਟਰ ਮਿੱਠਾ ਸਿੰਘ। ਥਾਣੇ ਤੋਂ ਮਿੱਠਾ ਸਿੰਘ ਦਾ ਨੰਬਰ ਮਿਲਾ ਕੇ ਰੱਖਤਾ। ਆਈ ਵਿਲ ਕਿਲ ਯੂ, ਆਈ ਵਿਲ ਕਿਲ ਯੂ। ਪੰਮੀ ਜੀ, ਸੌਰੀ ਸੌਰੀ, ਬਟ ਆਈ ਵਿਲ ਟਰਾਈ ਮਾਈ ਬੈਸਟ, ਆਈ ਵਿਲ ਟਰਾਈ ਮਾਈ ਬੈਸਟ। ਵਿਚਾਰਾ ਰਾਮਦੇਵ, ਔਖੇ ਵੇਲੇ ਇੱਕ ਵੀ ਚੇਲੀ ਕੰਮ ਨਹੀਂ ਆਈ। ਵੈਸੇ ਦਾਰੇ ਭਾਅ ਜੀ, ਤੁਸੀਂ ਗਲਤ ਕਹਿ ਰਹੇ ਹੋ, ਇੱਕ ਚੇਲੀ ਤੇ ਕੰਮ ਆਈ ਸੀ। ਉਹ ਕਿਹੜੀ? ਉਹ ਹੀ ਜਿਹਨੇ ਉਹਨੂੰ ਆਪਣਾ ਸੂਟ ਦਿੱਤਾ ਸੀ। ਯਾਰ ਸੂਟਾਂ ਦੀ ਵੀ ਆਪਣੀਆਂ ਮਹਿਮਾ ਹੁੰਦੀ ਆ। ਦੇਖ ਲਓ, ਇੱਕ ਪਾਸੇ ਲੇਡੀ ਸੂਟ ਨੇ ਰਾਮਦੇਵ ਦੀ ਇੱਜ਼ਤ ਬਚਾ ਤੀ, ਤੇ ਦੂਜੇ ਪਾਸੇ ਕੱਲ੍ਹ ਲਾਲ ਸੂਟ ਨੇ ਸਾਡੇ ਸਾਰੇ ਟੱਬਰ ਨੂੰ ਭਸੂੜੀ ਪਾ ਤੀ। ਯਾਰ ਸੂਟ ਤੋਂ ਜ਼ਿਆਦਾ ਆ, ਭਰਾਵਾ ਉਹਨੂੰ ਰਫਾ ਦਫਾ ਕਰਦੀ, ਕਿਤੇ ਹੋਰ ਨਾ ਸਾਡੇ ਟੱਬਰ ਦੇ ਗੱਲ ਕੋਈ ਨਵਾਂ ਕੇਸ ਪੈ ਜਾਵੇ। ਨਾਲੇ ਮੇਰੇ ਤੇ ਵੀਰਾ ਜੀ ਲਈ ਟਿਫਨ ਤਿਆਰ ਕਰ। ਪਾਣੀ ਵੀ ਲੈ ਕੇ ਆਈ, ਮੈਂ ਬਲੱਡ ਪ੍ਰੈਸ਼ਰ ਦੀ ਗੋਲੀ ਖਾਣੀ ਅੱਜ ਦੀ ਤਰੀਕ 'ਚ। ਪਾਣੀ ਵੀ ਲੈ ਆਵਾਂਗਾ, ਪਹਿਲਾਂ ਮੈਂ ਟੀਪੀ ਭਾਈ ਦੀ ਬੂਸ਼ਰਟ ਤੇ ਸੁਕਣੇ ਪਾਵਾਂ। ਹੱਥ ਧੋ ਗਈ ਹੈ, ਉੱਠੀਏ ਵੀ ਮਨਾ, ਬਥੇਰੀ ਐਕਸਰਸਾਈਜ਼ ਹੋ ਗਈ, ਹੁਣ ਉੱਠੀਏ। ਹੋਈ ਹੈ ਸਕੂਲ ਲਈ ਤਿਆਰ, ਹੁਣ ਤਾਂ ਸਵੀਟੀ ਵੀ ਤਿਆਰ ਹੋ ਗਈ ਹੋਣੀ ਆ। ਮੇਰੇ ਨਾਲ ਸਿੰਘ ਵਸਾਉਣ ਲਈ ਹੁਣ ਤੱਕ ਤਾਂ ਚੜ੍ਹਾ ਲਈਆਂ ਹੋਣੀਆਂ ਉਹਨੇ ਸਿੰਘਾਂ 'ਤੇ ਟੋਪੀਆਂ। ਹੈਲਮਟ ਤਾਂ ਚਲਾ ਹੋਇਆ, ਤੇਰਾ ਤਾਂ ਨਹੀਂ ਹੋਇਆ। ਕੋਈ ਨਾ, ਹੈਲਮਟ ਨਵਾਂ ਲੈ ਲੈ ਨਾ। ਸਾਈਕਲ ਦਾ ਚਲਾਉਣ ਨਹੀਂ ਬਈ ਨਾ, ਹੁਣ ਅਸੀਂ ਵੱਡੇ ਵਕੀਲ ਹੋ ਗਏ, ਘੱਟੋ ਘੱਟ ਰਕਸ਼ਾ ਤਾਂ ਹੋਣਾ ਚਾਹੀਦਾ। ਦੇਖ ਕਿੰਨੀ ਘਟੀਆ ਸੋਚ ਆ, ਘੱਟੋ ਘੱਟ ਸੁਪਨਿਆਂ 'ਚ ਤਾਂ ਕੋਈ ਵੱਡਾ ਕੇਸ ਲੜ ਲਿਆ ਕਰ, ਹੈ ਆ ਕੀ ਨਿੱਕੇ ਨਿੱਕੇ ਜਿਹੇ ਕੇਸ, ਸਾਈਕਲ ਚੋਰੀ, ਹੈਲਮਟ ਚੋਰੀ। ਪਾਗਲੇ, ਇਹ ਕੋਈ ਆਮ ਹੈਲਮਟ ਨਹੀਂ ਸੀ, ਸਲਮਾਨ ਖਾਨ ਦਾ ਹੈਲਮਟ ਸੀ, ਸਲਮਾਨ ਖਾਨ ਦਾ। ਨਾਲੇ ਹੋਰ ਸੁਣ, ਜਿਹੜੀ ਚੀਜ਼ ਹੈ ਹੀ ਨਹੀਂ ਉਹਦਾ ਚਲਾਨ ਹੋ ਗਿਆ, ਹੈਲਮਟ ਪਾਇਆ ਨਹੀਂ ਸੀ, ਹੈਲਮਟ ਦਾ ਚਲਾਨ ਕਰ ਦਿੱਤਾ। ਭਈ ਇਹ ਤਾਂ ਮਾੜੀ ਗੱਲ, ਜਿਹੜੀ ਚੀਜ਼ ਹੈ ਹੀ ਨਹੀਂ ਉਹਦਾ ਕਦਾ ਚਲਾਨ। ਇਹੀ ਤਾਂ ਵਕਾਲਤਾਂ ਨੇ, ਇੱਥੇ ਤਾਂ ਦਿਮਾਗ ਲੱਗਦਾ, ਵਕਾਲਤਾਂ ਕਰਨੀਆਂ ਸੌਖੀਆਂ ਪਈਆਂ ਨੇ। ਜਾਣਦੀ ਮੈਂ ਤੁਹਾਡੀ ਘਟੀਆ ਵਕਾਲਤ ਨੂੰ, ਸਾਰੇ ਦੇ ਸਾਰੇ ਕੇਸ ਆਪਦੀ ਕਲਾਇੰਟ ਤੇ ਪੁੱਠੇ ਪਾ ਦੇਣਗੇ। ਮੇਰੀ ਗੱਲ ਮੰਨੋ, ਦੇਖੋ ਤੁਸੀਂ ਨਾ ਆ ਵਕਾਲਤ ਕੁਲ ਛੱਡੋ, ਹੁਣ ਚਾਹ ਦੀ ਰੇੜੀ ਲਾ ਲਓ, ਕੁਛ ਬਣ ਜਾਓਗੇ ਜ਼ਿੰਦਗੀ 'ਚ। ਨਾਲੇ ਜਿਹੜੇ 10-15 ਕੱਪ ਚਾਹ ਦੀ ਪੀਂਦੇ ਹੋ ਨਾ ਦਿਹਾੜੀ 'ਚ, ਘੱਟੋ ਘੱਟ ਇਹਨਾਂ ਦੇ ਪੈਸੇ ਤਾਂ ਬਚਣਗੇ। ਐਡਾ ਵੱਡਾ ਵਕੀਲ ਸਿੰਘ ਚਾਹ ਵੇਚੂਗਾ? ਨਹੀਂ, ਹੋਰ ਮੇਰਾ ਮਤਲਬ ਠੰਡੇ ਵੀ ਤਾਂ ਵੇਚ ਸਕਦਾ, ਬੱਚੇ ਵੀ ਤਾਂ ਵੇਚ ਸਕਦਾ। ਨਾਲੇ ਤੈਨੂੰ ਪਤਾ ਜਦੋਂ ਦੁਪਹਿਰ ਹੁੰਦੀ ਆ, ਜੱਟਾਂ ਨੂੰ ਲੱਗ ਗਿਆ ਨਾ ਕੜਾਕੇ ਦੀ ਧੁੱਪ, 5-5 ਕੱਪ ਚਾਹ ਦੇ ਪੀ ਜਾਂਦੇ ਨੇ, 15-15 ਮੱਠੀਆਂ ਖਾ ਜਾਂਦੇ ਨੇ। ਤੁਹਾਨੂੰ ਦੱਸ ਵੀ ਆਪਾਂ ਦੁਕਾਨ ਦਾ ਨਾਂ ਕੀ ਰੱਖਾਂਗੇ? ਦੁਕਾਨ ਦਾ ਨਾਂ ਹੋਊਗਾ, ਹਾਂ, ਵਕੀਲ ਸਿੰਘ ਟੀ ਸਟਾਲ। ਐਡਾ ਵੱਡਾ ਬੋਰਡ ਲੱਗਿਆ ਹੋਊਗਾ, ਉੱਤੇ ਲਿਖਿਆ ਹੋਊਗਾ ਵਕੀਲ ਸਿੰਘ ਟੀ ਸਟਾਲ। ਪੂਜਾ ਪਾਠ ਕਰੂ, ਕੋਈ ਜਿਮ ਜਾਊ, ਕੋਈ ਸੈਰ ਕਰੂ, ਕੋਈ ਗੇਮ ਖੇਡੂ, ਤੇ ਇਹ ਉਸਤਾਦ ਜੀ ਉੱਤੇ ਦੇ ਜੱਗ ਦਾ ਜੱਗ ਚਾਰ ਸਰਾਪ ਜਾਣਗੇ। ਦਾਦਾ ਜੀ ਨੂੰ ਦੇਖ ਲਾ, ਉੱਠ ਕੇ ਸਵੇਰੇ ਸਵੇਰੇ ਯੋਗਾ ਕਰਦੇ ਨੇ। ਯੋਗਾ ਕਰਦੇ ਨੇ? ਉਹ ਜ਼ਿਆਦਾ ਯੋਗਾ ਕਰਦਾ, ਮੈਂ ਨਹੀਂ ਯੋਗਾ ਕਰ ਸਕਦਾ, ਨਾਲੇ ਮੈਂ ਤਾਂ ਹੀ ਯੋਗਾ।
रामदेव ਨੂੰ ਯੋਗਾ ਕਿਹਨੇ ਸਿਖਾਇਆ? ਕਿਹਨੇ ਸਿਖਾਇਆ? ਇਹੀ ਤਾਂ ਮੈਂ ਪੁੱਛਦਾ। ਕਿ ਸ਼ਿਲਪਾ ਸ਼ੈਟੀ ਨੂੰ ਯੋਗਾ ਕਿਹਨੇ ਸਿਖਾਇਆ? ਕਿਹਨੇ ਸਿਖਾਇਆ? ਇਹੀ ਤਾਂ ਮੈਂ ਪੁੱਛਦਾ। ਕੁਛ ਗੱਲ ਅਸੀਂ ਪੁੱਛਣਾ। ਚੱਲ ਛੱਡ ਯਾਰ, ਉਹਨਾਂ ਨੂੰ ਪਤਾ ਨਹੀਂ ਕਿਹਨੇ ਸਿਖਾਇਆ, ਪਰ ਤੈਨੂੰ ਯੋਗਾ ਮੈਂ ਸਿਖਾਉਂ। ਹਲ ਯੋਗਾ ਇਹਨੂੰ ਕਹਿੰਦੇ ਐ ਹੁੰਦਾ ਯੋਗਾ। ਪਹਿਲਾਂ ਸਭ ਤੋਂ ਪਹਿਲਾਂ ਸਵੇਰੇ ਸਵੇਰੇ ਉੱਠ ਕੇ ਆਪਦੀ ਖੱਬੀ ਲੱਤ ਫੜੋ। ਖੱਬੀ ਨਹੀਂ ਸੱਜੀ ਆ। ਚਲੋ ਛੱਡੋ, ਖੱਬੀ ਲੱਤ ਫੜ ਕੇ ਆਪਦੀ ਉਸ ਨੂੰ 13 ਡਿਗਰੀ ਤੇ ਉੱਪਰ ਲੈ ਜਾਓ। ਚੜਾ ਲਈ ਨਾਲ ਹੁਣ। चंगी कीती चंगी नहीं कीती नी यार, खलोते रह गए तू लंघी चुप चपीती नी। आई यार खलोते रह गए तू लंघी चुप चपीती नी। रामू आओ रामू। हाँ जी। लिया मेरा टिफिन। लो पाजी। पहला ये दस अज बनाया की है पाजी। अज मैं थोड़े वास्ते ना स्पेशल देसी घ्यो च पेठा बनाया। कल की बनाया? कल चप्पड़ दम। परसों? परसों बैंगन। औखे करेले ना मेरा दारा मैं पा दूं खलारा जे चढ़ गया पर। दारे पाजी होया की है? मन्या ये बैचलर हाउस आ भी कोई डरती जनानी साडे घर वाले मुंह नहीं करदी। इहदा मतलब ये नहीं कि साडे घरे कोई फीमेल साजी भी पैर नहीं पा सकदी। किन्ना चिर पेठे चप्पण कद्दूआं नाल असीं घुलदे रहांगे? तेरे कोई चाची सब्जी नहीं बनती? चलो तुसी दसो की बनाया करा। तू लेडी फिंगर बना, मेरा मतलब भिंडी बना, तोरी बना, गोभी बना, कहते अरबी के दर्शन करा। दारा सिंह की गल हुई है? आज की तरीक होना की है? यह जहा नैश है, यह जहा नैश है कि जो सलाद भी कटू वो भी सारा मेल सब्जियां का कटू। टमाटर खीरा गंढा नींबू इन पुछन वाला हो सड़े मूली मर गई, गाजर समानी चढ़ गई, तरदे छपाकी पै गई, चकंदर मुकलावे चली गई। हे रामू अज शाम नु इन्नू आलू गोभी बना के दई अज दी त्रिच। शाबाश है वीरा जी, गोभी दे नाल आलू सद के जाइए। थोड़ी सोच ते कदे किसे फीमेल नू कल्ली नू ना साडे घरे वड़न दे। गोभी दे नाल आलू तां ऐ भेज रहे ने जिवें किसे सज भी आई दी रख ली नाल नैण भेजी। तू चुप कर, ओके गल्ला ना कर अज दी त्रिच। रामू तू मेरी रोटी चुपड़ी ते नहीं? ਤੁਹਾਡੀ ਰੋਟੀ ਚੋਪੜ ਕੇ ਮੈਂ ਖੂਨ ਗੱਲ ਪਾਉਣਾ? ਮੈਨੂੰ ਨਹੀਂ ਪਤਾ ਤੁਹਾਨੂੰ 100 ਬਿਮਾਰੀਆਂ ਚੰਬੜੀਆਂ। ਭਾਵੇਂ ਬਹੁਤਾ ਬਕਵਾਸ ਨਾ ਕਰ, ਫੜਾ ਮੇਰਾ ਟੱਪੀ ਕੜੀ ਛੱਡ। ਇਹ ਅਲਸ ਸਿੰਘ ਇੱਕ ਮਿੰਟ, ਮੈਨੂੰ ਵੀ ਆਪਣੇ ਨਾਲ ਲੈ ਚਲੋ, ਮੈਨੂੰ ਮੇਰੇ ਆਫਿਸ ਡ੍ਰੌਪ ਕਰ ਦੇਣਾ। ਕਿਉਂ? ਮੇਰੀ ਸਕੂਟਰੀ ਜਵਾਬ ਦੇਗੀ। ਵੈਰੀ ਪੂਅਰ ਕਿਸਮਤ, ਮਾਫ ਕਰਨਾ ਵੀਰਾ ਜੀ। ਵੈਸੇ ਤੁਹਾਡੀ ਜ਼ਿੰਦਗੀ 'ਚ ਹੁਣ ਤੱਕ ਜਿੰਨੀਆਂ ਵੀ ਫੀਮੇਲ ਆਈਆਂ ਸਾਡੇ ਸਕੂਟਰੀ, ਹਰ ਇੱਕ ਨੇ ਤੁਹਾਨੂੰ ਜਵਾਬ ਹੀ ਦਿੱਤਾ। ਬਹੁਤੇ ਨਿਹੋਰੇ ਨਾ ਮਾਰ। ਮੈਨੂੰ ਤਾਂ ਹੁਣ ਪਤਾ ਲੱਗਿਆ ਤੁਸੀਂ ਵਿਆਹ ਨੂੰ ਇੰਨੀ ਤਵੱਜੋ ਕਿਉਂ ਨਹੀਂ ਦੇ ਰਹੇ। ਕਿਉਂ ਨਹੀਂ ਦਿੰਦੇ? ਹਰ ਵਕਤ ਨਾਲ ਸਕੂਟਰੀ ਜੋ ਘੜੀ ਸੀ ਰੱਖਦੇ। ਚੁੱਪ ਕਰ, ਚੱਲ ਚੱਲ। ਯਾਰ ਖਲੋਤੇ ਰਹਿ ਗਏ ਤੂੰ ਲੰਘੀ ਚੁੱਪ ਚਪੀਤੀ ਨੀ। ਹੈਲੋ ਮਿਸਟਰ ਕੰਪਿਊਟਰ, ਬੜਾ ਸ਼ਟਡਾਊਨ ਵਰਗਾ ਮੂੰਹ ਕੀਤਾ, ਹਾਰਡ ਡਿਸਕ ਉੱਡ ਗਈ। ਕੀ ਐਕਸਪਲੇਨ ਕਰਾਂ ਮੈਂ ਮਿਡ ਦੀ, ਮੇਰੀ ਤਾਂ ਟੋਟਲ ਰਿਸਪੈਕਟ ਦੀ ਫਾਈਲ ਕਰਾਪਟ ਹੋ ਗਈ। ਹੋਇਆ ਕੀ? ਆਪਣੀ ਕਾਰਨ ਤੇ ਦੁਕਾਨ ਆ ਨਾ ਪਰਚੂਨ ਦੀ ਲਾਲੇ ਦੀ। ਹੋਇਆ ਕੀ? ਮੈਂ ਉਹਦੀ ਦੁਕਾਨ ਤੇ ਰਾਸ਼ਨ ਲੈਣ ਗਿਆ। ਮੈਂ ਕਿਹਾ ਲਾਲਾ ਜੀ ਗੇਮੀ ਰਾਸ਼ਨ, ਮੈਨੂੰ ਕਹਿੰਦਾ ਹੋ ਰਾਸ਼ਨ ਨੂੰ ਹੱਥ ਨਾ ਲਾਈ, ਪਹਿਲਾਂ ਪੈਸੇ ਲੈ ਕੇ ਆਓ। ਚਾਰ ਬੰਦਿਆਂ ਦੇ ਵਿੱਚ ਬੇਇੱਜ਼ਤੀ ਕੀਤੀ। ਕਮਾਲ, ਉਹ ਤੇਰੀ ਬੇਇੱਜ਼ਤੀ ਕਿਵੇਂ ਕਰ ਸਕਦਾ? ਉਹ ਤਾਂ ਵਿਚਾਰਾ ਆਪ ਬੇਇੱਜ਼ਤੀ ਦਾ ਪਾਤਰ ਆ। ਗੱਲ ਸੁਣ, ਅੱਗੋਂ ਤੋਂ ਜਦੋਂ ਤੇਰੀ ਬੇਇੱਜ਼ਤੀ ਕਰੇ ਉਹਨੂੰ ਚੁੱਪ ਕਰਕੇ ਸਰਪੰਚ ਸਾਹਿਬ ਕਹਿ ਦੇ। ਸਰਪੰਚ ਸਾਹਿਬ? ਸਰਪੰਚ ਉਹਦੀ ਛੇੜ ਆ ਨਾ। ਛੇੜ? ਤੈਨੂੰ ਨਹੀਂ ਪਤਾ? ਨਾ। ਤੈਨੂੰ ਮੈਂ ਦੱਸਦਾ, ਇਹ ਉਦੋਂ ਦੀ ਗੱਲ ਆ ਜਦੋਂ ਪਿੰਡ ਰਹਿੰਦਾ ਸੀ। ਅੱਛਾ। ਉਹਦੇ ਪਿੰਡ ਦੇ ਵਿੱਚ ਦੋ ਧੜਿਆਂ ਦੀ ਸਰਪੰਚੀ ਪਿੱਛੇ ਲੜਾਈ ਹੋ ਗਈ। ਓਕੇ। ਪਿੰਡ ਵਾਲਿਆਂ ਨੇ ਲਾਲੇ ਨੂੰ ਚੱਕਤਾ, ਲਾਲਾ ਜੀ ਫਾਇਦਾ ਉਠਾਓ, ਬਿੱਲੀਆਂ 'ਚ ਬਾਂਦਰ ਬਣੋ, ਪੈਸਾ ਕਿਸ ਕੰਮ ਆਉਣਾ? ਤੁਸੀਂ ਨਾਲ ਲੈ ਕੇ ਜਾਣਾ ਪੈਸਾ? ਪੈਸਾ ਪਾਣੀ ਵਾਂਗੂ ਬਹੁਤ ਸਰਪੰਚੀ ਪਾਓ, ਪੁਸ਼ਤਾਂ ਤੱਕ ਚੱਲੂ, ਸਰਪੰਚਾ ਕਾ ਲਾਉਣਾ, ਸਰਪੰਚਾ ਕਾ ਲਾਉਣਾ। ਨਾਲੇ ਦੀ ਗੱਲ ਸਮਝ ਆ ਗਈ, ਉਹਨੇ ਪਾਣੀ ਵਾਂਗੂ ਪੈਸਾ ਬਹਾਤਾ ਤੇ ਉਹਨੇ ਸਰਪੰਚੀ ਲੈ ਲਈ। ਪਰ ਵਿਚਾਰੇ ਦੀ ਮਾੜੀ ਕਿਸਮਤ, ਉਹਨੂੰ ਕੋਈ ਸਰਪੰਚ ਨਾ ਮੰਨੇ। ਜਿੱਧਰ ਦੀ ਲੰਘਿਆ ਕਰੇ ਲੋਕੀ ਕਿਆ ਕਹਿਣ, ਲਾਲਾ ਜੀ ਰਾਮ ਰਾਮ, ਕਹਿੰਦਾ ਜਾਲਿਓ ਪਾਣੀ ਵਾਂਗੂ ਪੈਸਾ ਬਹਾਤਾ। ਅਜੇ ਮੈਂ ਲਾਲਾ ਹੀ ਹਾਂ, ਕਹੋ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ। ਉਹ ਕਹਿੰਦੇ ਕਰਨ ਹੱਸ ਕੇ, ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ। ਅੱਗੋਂ ਕਿਸੇ ਠੇਕੇ ਤੇ ਗਿਆ ਕਰਿੰਦਾ, ਕਹਿੰਦਾ ਲਾਲਾ ਜੀ ਕਿਹੜੀ ਪੀਓਗੇ? ਜਾਲਿਆ ਪਾਣੀ ਵਾਂਗੂ ਪੈਸਾ ਬਹਾਤਾ। ਅਜੇ ਮੈਂ ਲਾਲਾ ਹੀ ਹਾਂ, ਪੁੱਛ ਸਰਪੰਚ ਸਾਹਿਬ ਕਿਹੜੀ ਪੀਓਗੇ?
ਕਹਿੰਦਾ ਸਰਪੰਚ ਸਾਹਿਬ ਕਿਹੜੀ ਪੀਓਗੇ? ਕਹਿੰਦਾ ਸੈਟ ਸਕਾਉਟ। ਅੱਗੋਂ ਰੇਹੜੀ ਤੇ ਚਲਾ ਗਿਆ ਅੰਬਾਂ ਵਾਲੀ ਤੇ। ਅੰਬਾਂ ਵਾਲਾ ਪੁੱਛਦਾ, ਲਾਲਾ ਜੀ ਕਿੰਨੇ ਕਿਲੋ ਅੰਬ ਦਵਾਂ? ਜਾਲਿਆ ਪਾਣੀ ਵਾਂਗੂ ਪੈਸਾ ਵਹਾਤਾ, ਹਜੇ ਮੈਂ ਲਾਲਾ ਹੀ ਹਾਂ। ਪੁੱਛ ਸਰਪੰਚ ਸਾਹਿਬ ਕਿੰਨੇ ਕਿਲੋ ਅੰਬ ਚਾਹੀਦੇ ਆ? ਕਹਿੰਦਾ ਸਰਪੰਚ ਸਾਹਿਬ ਕਿੰਨੇ ਕਿਲੋ? ਕਹਿੰਦਾ ਸੈਟ ਪੰਸੇਰੀ। ਸੋਚੀ ਅੰਬਾਂ ਦੀ ਪੰਸੇਰੀ ਲੈ ਕੇ ਲਾਲਾ ਘਰੇ ਵੜਿਆ, ਜਾ ਕੇ ਦਰਵਾਜ਼ਾ ਖੜਕਾਇਆ, ਉੱਪਰੋਂ ਲਾਲੀ ਪੁੱਛਦੀ ਆ, ਕੌਣ ਲਾਲਾ? ਕਹਿੰਦਾ ਲੱਗਦੀ ਲਾਲੀ ਨੀ ਖਾਲੀ ਆ, ਮੈਂ ਲਾਲਾ ਨੂੰ ਲੈਣੀ, ਮੈਂ ਸਰਪੰਚ ਹਾਂ। ਕਹਿੰਦੀ ਫਿਰ ਜਲਦੀ ਅੰਦਰ ਆ ਜਾਓ, ਲਾਲਾ ਵੀ ਆਉਣ ਵਾਲਾ ਜੀ। जनानियां करके हासे जुड़े कोई ना, पुत कर दा थोड़ा लाज में मंत्री जी नू, मंत्री जी नू फोन कर दिया, ये कटन गया पदीड़ा इन्हां दी। ਸਾਡੇ ਯਾਰ ਮੰਤਰੀ ਨੇ ਵੀ ਕੀ ਕਰਨਾ ਗਾ, ਇਹ ਵੀ ਵੋਟਾਂ ਦੇ ਯਾਰ ਨੇ, ਮੇਰੀਆਂ ਦੋ ਵੋਟਾਂ ਨੇ, ਇਹਨਾਂ ਦੀਆਂ ਚਾਰ ਨੇ। ਮੈਨੂੰ ਲਾਵਾ ਫੋਨ, ਤੁਹਾਨੂੰ ਮੈਂ ਮਹੱਲਾ ਕੱਢੂੰਗਾ ਪੁੱਤ, ਆਈ ਮੈਂ ਤੁਹਾਨੂੰ ਛੱਡਦਾ। ਹਾਂ ਕੋਈ ਚੋਟੀਆ ਵਕੀਲ ਦੇਖੇ ਨਾ, ਇਹਨਾਂ ਦੇ ਪੁੱਠਾ ਕੇਸ ਪਾਉਣੇ, ਸਾਡੇ ਕਚਹਿਰੀਆਂ ਦੇ ਗੇੜੇ ਵੱਜ। ਆ ਗਈ ਵਕੀਲ ਨੂੰ ਕੌਲ, ਘਰ ਫਿਟੇ ਮੂੰਹ ਵਕੀਲ ਤਾਂ ਮੈਂ ਆਪ ਹੀ ਆ ਗਿਆ। ਕਿਹਨੂੰ ਕਰਾਂ? तेन कोई बदमाश बदमूश टाइम का बंदा जाना बदमाशी ਦੋਜੀ ਤੋਂ ਪਾਈਆ ਦੁੱਧ ਵੱਧ ਪਾਉਣ ਵਾਲਿਆਂ ਨੂੰ ਜਾਂ ਫਿਰ ਲਾਲੀ ਧਰਤੀ ਤੇ ਜਾਣਗੇ, ਨੂੰ ਦੀ ਥੈਲੀ ਲੈਣਗੇ, ਬਾਅਦ ਚ ਜਾਣਗੇ। ਓ ਸੇਠਾ ਰੂੰਗਾ ਦੇਣਾ ਤੇ ਅਸੀਂ ਆਪ ਲਈਏ। ਓਏ ਮੈਂ ਬਦਮਾਸ਼ਾਂ ਦੀ ਗੱਲ ਕਰਦਾ, ਬਦਮਾਸ਼ਾਂ ਦੀ ਖਾਨਦਾਨੀ ਚੋਟੀ ਦੇ ਬਦਮਾਸ਼ ਹੁੰਦੇ ਨੇ, ਜਿਹੜੇ ਲੱਤਾਂ ਵੱਢਦੇ ਨੇ, ਲੱਤਾਂ ਘਰ ਖਾਲੀ ਕਰਾਉਂਦੇ ਨੇ, ਉਹਨਾਂ ਦੀ ਗੱਲ ਕਰਦਾ। ਕੋਈ ਵੱਡਾ ਬਦਮਾਸ਼ ਜਾਣਦਾ? ਹਾਂ ਹੈਗਾ ਮੇਰਾ ਪਿਓ। ਬਦਮਾਸ਼ਾਂ ਦੀ ਗੱਲ ਕਰਦਾ, ਬਦਮਾਸ਼ਾਂ ਦੀ, ਗਰੀਬਾਂ ਦੀ ਨੀ ਗੱਲ ਕਰਦਾ ਮੈਂ। ਮੇਰੇ ਪਿਓ ਨੂੰ ਨੀ ਜਾਣਦਾ ਤੂੰ? ਮੇਰਾ ਪਿਓ ਜਿੱਦਾਂ ਦੀ ਲੰਘਦਾ ਨਾ, ਲੋਕ ਮਗਰੇ ਹੋ ਲੈਂਦੇ ਨੇ, ਲੈਣਾ ਲੱਗ ਜਾਂਦੇ ਨੇ ਲੈਣਾ। ਬਦਮਾਸ਼ ਕੋਈ ਘੈਂਟ ਖਾਂਦਾ ਨੀ, ਬਦਮਾਸ਼ ਜਾਣਦਾ ਤੈਨੂੰ? ਹਾਂ ਇੱਕ ਬਦਮਾਸ਼ ਹੈਗਾ ਤਾਂ ਮੇਰੇ ਨਾਲ ਪੜ੍ਹਦਾ ਹੁੰਦਾ ਸੀ। ਹਾਏ ਉੱਚਾ ਲੰਮਾ ਗੱਭਰੂ ਜਵਾਨ, ਰੰਗ ਉਹਦਾ ਲਾਲ ਸੂਹਾ ਸੀਗਾ ਤੇ ਉਹਦੀਆਂ ਅੱਖਾਂ ਹਾਏ ਮੋਟੀਆਂ ਮੋਟੀਆਂ ਸੀ। ਓਏ ਮੈਂ ਅੱਖਾਂ ਦਾ ਚਾਹ ਕੋ ਯਾਰ, ਮੈਨੂੰ ਇਹ ਦੱਸ ਦੇ ਉਹਦੇ ਵਿੱਚ ਕੁਆਲਿਟੀ ਕੀ ਸੀ? ਲੈ ਕੁਝ ਕੁਆਲਿਟੀ ਤਾਂ ਕੱਟ ਕੱਟ ਕੇ ਭਰੀ ਹੋਈ ਸੀ। ਹਾਂ ਪਤਾ ਜਦੋਂ ਨਾ ਉਹਨੂੰ ਕਿਸੇ ਬੱਚੇ ਦੀ ਰੋਟੀ ਚੰਗੀ ਲੱਗਦੀ ਹੁੰਦੀ ਸੀ ਨਾ ਸਕੂਲ 'ਚ, ਤਾਂ ਖੋ ਕੇ ਖਾ ਜਾਂਦਾ ਸੀ, ਲੋਕਾਂ ਦੇ ਸੈਂਕੜਾਂ ਦੀ ਹਵਾ ਕੱਢ ਦਿੰਦਾ ਹੁੰਦਾ ਸੀਗਾ। ਹੋਰ ਹੋਰ ਪਤਾ ਕੀ ਕਰਦਾ ਹੁੰਦਾ ਸੀ? ਕੰਟੀਨ ਵਾਲੇ ਦੇ ਪੈਸੇ ਨਹੀਂ ਸੀ ਦਿੰਦਾ ਹੁੰਦਾ ਕਈ ਕਈ ਮਹੀਨੇ, ਕਈ ਕਈ ਵਾਰੇ ਤੇ ਉਹ ਹੀ ਮੁੱਕਰ ਜਾਂਦਾ ਸੀ। ਇੱਕ ਵਾਰ ਉਹਨੇ ਪਤਾ ਕੀ ਕੀਤਾ? ਦਿੰਦੀ ਵਾਲੀ ਮੈਡਮ ਦੀ ਬਾਹ ਤੇ ਦੰਦੀ ਵੱਢ ਕੇ ਭੱਜ ਗਿਆ। ਨਾਲੇ ਇੱਕ ਵਾਰ ਪਤਾ ਕੀ ਹੋਇਆ? ਅਸੀਂ ਦੋਵੇਂ ਕਲਾਸ 'ਚ ਬਿਲਕੁਲ ਇਕੱਲੇ ਬੈਠੇ ਸੀ, ਕਲਾਸ 'ਚ ਕੋਈ ਜਵਾਕ ਆਇਆ ਨਹੀਂ ਸੀ ਨਾ, ਇਸ ਕਰਕੇ ਅਸੀਂ ਦੋਵੇਂ ਪਹਿਲਾਂ ਆ ਗਏ ਸੀ। ਪਹਿਲਾਂ ਕਿਉਂ ਆ ਗਏ? ਜੇ ਮੈਂ ਪਹਿਲਾਂ ਨਾ ਆਉਂਦੀ ਸੀ ਤਾਂ ਉਹ ਮੇਰੇ ਘਰੇ ਆ ਜਾਂਦਾ ਸੀ ਸਿੱਧਾ। ਭਰਾਵਾ ਮੈਂ ਸਕੂਲ ਸਕੂਲੇ ਨਾ ਗਈ, ਉਹ ਸਿੱਧਾ ਮੇਰੇ ਘਰ ਆ ਗਿਆ। ਸਿੱਧਾ ਘਰੇ ਆ ਗਿਆ? ਮੇਰੇ ਘਰ ਦੇ ਵਿੱਚ ਨਾ ਮਾਂ ਨਾ ਪਿਓ ਤੇ ਨਾ ਹੀ ਭਰਾ, ਮੈਂ ਇਕੱਲੀ ਸੀ ਘਰ 'ਚ। ਹਾਂ
हां वो भी आके मेरे जमा कोल बैठ गया जमा कोल बैठ गया हां फिर वो मेरे और कोल आ गया साला और कोल आ गया फिर वो मेरे बिल्कुल नेड़े आ गया साला बिल्कुल नेड़े आ गया हां फिर उन्हें हौली जी पता की कीता की कीता उन्हें ना मेरे कान च हौली जी क्या की किया दा पेपर नेड़े आ गया पैर मड़ के कॉपी दे दे बड़ो सुदमाश ओए मेनू ए दस भी उन्हें कोई लत बां बड़ी किसे दी कि नहीं हां एक दिन मेनू कहंदा सी की कहंदा जी दे नाल तेरा ब्याह होगा ना ओ दिना मैं दोहे लत्ता मटू और मैं डर गयो नू मैं तन्नू ब्याह करदा सी उठो तो मैं सफाई करनी बटे दे विच लपेट ते जिहदा हैगा उहनां दे घरे भगा के मार सिंपल जी भाजी इह गलत मेरे दिमाग च आई नहीं दिमाग तेरा होगा तो आऊगी मैं हुणे जाना ऐसा स्टूपिड है रसोई दे कम्मा तो अगे तो सोचता ही नहीं ए दारा सिंह यार ए ओ किथे है ए ओ लास्ट वाला पजामा नहीं यार ओ की कहंदे ने उनू ओ हैंड फैन पक्की ओ नहीं यार पक्की नहीं जिहड़ी सारे घर हुंदी है जनानी ओ जनानी नहीं यार जिहदे विच जनानी लभण बारे छिपिया हुंदा है बाहर सट के आने ਟੀਪੀ ਭਾਈ ਦੇ ਕਹਿਣ ਤੇ ਮੈਂ ਵੱਟੇ ਲਵੇੜ ਕੇ ਉਹਦੇ ਘਰ ਸੁੱਟਿਆ ਵੱਟਾ ਉਹਨਾਂ ਦੇ ਘਰ ਡਿੱਗ ਪਿਆ ਇਹ ਮੇਰੇ ਹੱਥ 'ਚ ਰਹਿ ਗਿਆ ਯਾਰ ਇਹ ਸੂਟ ਤਾਂ ਸਾਨੂੰ ਬਿਮਾਰੀ ਵਾਂਗੂ ਚਿੰਬੜ ਗਿਆ ਇਹ ਸੂਟ ਤਾਂ ਸਾਡੇ ਘਰੋਂ ਆਏ ਨਹੀਂ ਜਾਣਾ ਕਿਸੇ ਨੂੰ ਨਾਲ ਲੈ ਕੇ ਜਾਊ ਇਹਨੂੰ ਜਦੋਂ ਵੀ ਕਿਤੇ ਕੰਮ ਭੇਜਦੇ ਆ ਐਂ ਨਵਾਂ ਚੰਦ ਚਾੜ ਕੇ ਆਉਂਦਾ ਆਮਾ ਹਜ਼ੂਰ ਕਿਆਨ ਤੋਂ ਨਿਕਲ ਆਇਆ ਹੈ ਆਪਕੀ ਦੁਆ ਸੇ ਹਾਂ ਹਮ ਤੋਂ ਆਪਕਾ ਕਿਆਨ ਡਬੋਨੇ ਆਏ ਹੈ ਕਹਿ ਦੇਤੇ ਹੈ ਨਵਾਬ ਸਾਹਿਬ ਮੈਨੂੰ ਲੱਗਦਾ ਤੁਸੀਂ ਗਲਤ ਚੈਨਲ ਫੜ ਰਹੇ ਹੋ ਆ ਬਾਏ ਦਾ ਵੇ ਅਸੀਂ ਤਾਂ ਟਿਮਟਮਾਉਂਦੇ ਤਾਰੇ ਆ ਨਿੱਕੇ ਨਿੱਕੇ ਲਿਟਲ ਲਿਟਲ ਟਵਿੰਕਲ ਟਵਿੰਕਲ ਲਿਟਲ ਸਟਾਰ ਤੇ ਵੇਟ ਕਰ ਰਹੇ ਆ ਤੇ ਸਾਡੇ ਘਰ ਕੋਲ 14ਵੀਂ ਦਾ ਚੰਦ ਚੜੂਗਾ ਆ ਵੈਸੇ ਅਸੀਂ ਐਡਾ ਕੀ ਕ੍ਰਾਈਮ ਕਰਤਾ ਵੀ ਤੁਸੀਂ ਸਾਡਾ ਚੰਦ ਡਬੋ ਰਹੇ ਹੋ ਸਫਾਈ ਪੇਸ਼ ਕਰਨੇ ਕੀ ਜ਼ਰੂਰਤ ਨਹੀਂ ਹੈ ਕਹਿ ਦੇਤੇ ਹੈ ਆਪਕੀ ਦੁਆ ਸੇ ਮੁਜਰਿਮ ਕੋ ਪੇਸ਼ ਕੀਜੀਏ ਆਪਕੀ ਦੁਆ ਸੇ ਹਾਂ ਨਾ ਮੁਜਰਿਮ ਪੇਸ਼ ਕਰਨ ਨੂੰ ਅਸੀਂ ਕੋਈ ਕਤਲ ਕੀਤਾ अमा कत्ल तो अब हम करेंगे आपका कह देते हैं एक एक का खून पी जाएंगे आपकी दुआ से नवाब साहब जब तक खून ठंडा होता है मैं गर्मा गर्म चाय बना के ले आऊं अमा चाय को मारिए गोली हम तो खून पीने आए थे और खून पी के जाएंगे आपका कह देते हैं कल तक दसो पराजी हुए की आई दी त्रिक क्या हुआ अमा हजूर ये पूछिए कि क्या नहीं हुआ अब आप ये भी हम ही बताएंगे कि क्या हुआ ना मेरा दारा मैं पा दूं खलारा जे चढ़ गया पर जेड़ा आंदा साडे ते राशन लेके चढ़ जांदा नाले मियां नवाब सानू इन्ना भी अंडर एस्टिमेट करन दी लोड़ नहीं है असि जिम्मेदार लोग हां अमा तुम जैसे छड़े लोगों को क्या पता कि जिम्मेदारी क्या होती है अमा जिम्मेदारी का एहसास तो हम जैसे शादीशुदा लोगों को पता है तुम जैसे बेगैरत गिलाजत गुर्बत इन लोगों के लिए किसी शायर ने बहुत खूब फरमाया है इरशाद के छड़ों से बचकर रहना छड़े बंदर की नस्ल के होते हैं छड़ों से बचकर रहना ये बंदर की नस्ल के होते हैं किसी का कोई लिहाज नहीं करते ये बड़े बेअकल होते हैं मैरिड लोग का हमारे भी जॉर्ज बर्नार्ड शॉ ने कुछ इंज फरमाया है हम इरशाद नहीं है इरशाद कि मैरिड पीपल आर जीरो इन फ्रंट ऑफ वाइफ ओ करदे ने जेलस छड़िया नाल क्योंकि बोरिंग होंगी उन्हों की लाइफ शांति नाल गल करो प्राजी गुस्सा कि गलत है अम्मा शांति गई भाड़ में बहु बेटियों वाले घरों में पत्थर मारते हुए शर्म नहीं आती आप लोगों को पत्थर ही मार दिया कोई चाटियां तो नहीं मारते नाले तू उन्हें करे पत्थर क्यों मारे हो डरे भाजी मैं ते पत्थर कां डाण वास्ते मारिया ही कि परोड़े ना आ जान अम्मा कां को नहीं गुलाब की मां को पत्थर मारा था आपने
नवाब मियां देखो पत्थर तो उन्हें कान ही मारे होने कई बार इसकी लाइनमेंट गलत हो जाती है मेरे तो भी फोन गलत मिल जाते हैं बल्दी ते तेल पाई जाना खम खाग लगाई जाना नाले नवाब साहब साढ़े घर आके सानू गुस्सा ना दिखाओ जे चंगा चाहो उतो चाले पाओ हमारा गुस्सा तो अभी तक देखा ही कहाँ है आपने हमारा ये तो बहुत जुर्रत किया आपने जो हमारे घर पे पत्थर फेंक दिया एक बार की बात बताएं आपको हम और हमारी बीवी एक मार्केट में शॉपिंग कर रहे थे हमारे किसी मुस्टंडे ने उसे आंख उठा के देख लिया बस फिर क्या था मियां हमने भी धर लिया मुस्टंडे को उसकी वो धुनाई की वो हशर किया उसका कि गैरों की बीवी तो दूर अपनी बीवी को भी आंख उठाकर देखने के काबिल नहीं छोड़ा हमने हाँ आपकी दुआ से तू फिर मेरे गुस्से बारे नहीं जानता एक बारी मैं गड्डी के सफर कर रहा सी तेरे वर्गा बंदा मेरे सामने बैठा हाथ च उहदे काले रंग दा लफा मैं शक पै गई भी इहदे च कुछ है खतरनाक मैं हौसला करके उहनूं पुछिया मैं कहा भाई साहब आ काले रंग दे लिफाफे विच की है कहना तैं बैंगन लैणे आ मैं बैठ गया दो मिनट बाद मैं फिर मैं कहा माफ करना भाई साहब मैं तुहानूं पहलां भी पुछिया सी इस लिफाफे विच की है कहना तैं बैंगन लैणे आ तीजी वारी मैं फिर पुछिया मैनूं कहना तैं बैंगन लैणे आ चौथी वारी मैनूं ऐसा वट चढ़िया मैं मारिया चपट्टा उहदा लिफाफा खो के सीधा अपने घरे पहुंच गया वाह मियाँ वाह वैसे गुस्ताखी माफ मियाँ एक बात बताइए दरअसल उस लिफाफे में था क्या टाइम बैंगल लेने माँ छोड़िए मियाँ हमारा किन बेकार मनहूस पड़ोसियों से पाला पड़ा हमारा अब देखिए मियाँ हम भी छोड़ेंगे नहीं कह देते एक एक को देख लेंगे हम भी हाँ वैसे मिट भी चंगी की तुसी मियाँ नवाब देना टिटफा टैट मैनू तो दसो हुण लिफाफे च है की सी ए दरा सिंह मैंने भी दस उस लिफाफे में की सी बैंगन बैंगन टिचना ना कर यार वीरा जी तुसी आप ही सोचो अपने बैचलर हाउस दे विच कोई फीमेल सब्जी आ सकदी है